ਸੁਨਹਿਰੀ ਟਾਈਮ ਬੱਚਿਆਂ ਨੂੰ ਦੇਣਾ ਆ, ਉਹ ਅਸੀਂ ਆਪਣਾ ਫੋਨ ਫੜ ਲੈਂਦੇ ਹਾਂ ਜਾਂ ਸਾਨੂੰ ਲੱਗਦਾ ਹੈ ਕਿ ਸਭ ਕੁਝ ਠੀਕ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਪਰਮਾਤਮਾ ਚੜ੍ਹਦੀ ਕਲਾ, ਤੰਦਰੁਸਤੀ, ਆਪਸੀ ਇਤਫਾਕ ਬਖਸ਼ਿਸ਼ ਕਰੇ। ਪਰ ਫਿਰ ਵੀ ਸਾਨੂੰ ਜੋ ਮੌਜੂਦਾ ਹਾਲਾਤ ਹਨ ਉਹਨਾਂ ਨੂੰ ਸਮਝਣਾ ਚਾਹੀਦਾ ਹੈ। ਅੱਜ ਜੇ ਕਿਸੇ ਹੋਰ ਦੇ ਘਰ ਜੋ ਘਟਨਾ ਵਾਪਰੀ ਹੈ, ਕੱਲ੍ਹ ਨੂੰ ਉਹ ਸਾਡੇ ਘਰ ਨਾ ਹੋਵੇ। ਇਸ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਕਿ ਸਾਨੂੰ ਸਮੱਤ ਬਖਸ਼ੇ। ਜੋ ਸਾਡੇ ਬੱਚਿਆਂ ਨੂੰ ਜੇ ਕੋਈ ਛੋਟੀ ਮੋਟੀ ਪ੍ਰੋਬਲਮ ਆਉਂਦੀ ਵੀ ਹੈ, ਉਸ ਨੂੰ ਆਪਣੇ ਦੋਸਤ ਸਮਝ ਕੇ ਉਹਨਾਂ ਨਾਲ ਗੱਲਬਾਤ ਕਰ ਸਕੀਏ। ਅਤੇ ਮੈਂ ਬੇਨਤੀ ਕਰਦੀ ਹਾਂ, ਭਾਈ ਸਾਹਿਬ ਜੀ ਪਹੁੰਚ ਚੁੱਕੇ ਹਨ, ਉਹ ਸਟੇਜ 'ਤੇ ਪਹੁੰਚਣ ਦੀ ਕਿਰਪਾਲਤਾ ਕਰਨ ਤਾਂ ਜੋ ਉਹ ਇਹਨਾਂ ਕੇਸਾਂ ਦੇ ਨਾਲ ਰੋਜ਼ਾਨਾ ਵਰਤਦੇ ਆ, ਰੋਜ਼ਾਨਾ ਉਹਨਾਂ ਪਰਿਵਾਰਾਂ ਨੂੰ ਮਿਲਦੇ ਆ, ਉਹਨਾਂ ਨੂੰ ਪਤਾ ਆ ਬੱਚਿਆਂ ਨੂੰ ਕੀ ਪ੍ਰੋਬਲਮ ਆਉਂਦੀ ਹੈ, ਪੇਰੈਂਟਸ ਨੂੰ ਕਿੱਥੋਂ ਸਮਝਣ 'ਚ ਪ੍ਰੋਬਲਮ ਆਉਂਦੀ ਆ। ਬਰਮਿੰਘਮ ਵਿੱਚ ਵੀ ਇਸ ਟਾਈਮ, ਲੈਸਟਰ ਵਿੱਚ ਮੈਨੂੰ ਲੱਗਦਾ ਕਿ ਲੈਸਟਰ ਇਸ ਟਾਈਮ ਟੌਪ 'ਤੇ ਜਾ ਰਿਹਾ ਹੈ ਕਿ ਬੱਚੇ, ਜਿਹੜੀ ਅਸੀਂ ਗੁਰਦੁਆਰਾ ਸਾਹਿਬ, ਸਾਡਾ ਇਹੀ ਮੇਨ ਕਾਰਨ ਹੁੰਦਾ ਹੈ ਕਿ ਗੁਰਦੁਆਰਾ ਸਾਹਿਬ ਅਸੀਂ ਆ ਕੇ ਇੱਕ ਤਾਂ ਅਸੀਂ ਮਹਾਰਾਜ ਦੇ ਚਰਨਾਂ ਲੱਗ ਕੇ ਜਿਸ ਕਾਰਜ ਲਈ ਸਾਨੂੰ ਮਹਾਰਾਜ ਨੇ ਜ਼ਿੰਦਗੀ ਬਖਸ਼ੀ ਆ, ਅਸੀਂ ਭਗਤੀ ਦੇ ਨਾਲ ਆਪਣੇ ਜੀਵਨ ਨੂੰ ਸਫਲ ਬਣਾਈਏ। ਨਾਲ ਹੀ ਜੋ ਸਾਨੂੰ ਗ੍ਰਸਤ ਜੀਵਨ ਮਿਲਿਆ ਆ, ਇਹ ਵੀ ਅਸੀਂ ਆਪ ਹੀ, ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਮੈਂ ਬਹੁਤਾ ਟਾਈਮ ਨਾ ਲੈਂਦੀ ਹੋਈ ਮੈਂ ਬਹੁਤ ਧੰਨਵਾਦ ਕਰਦੀ ਹਾਂ ਭਾਈ ਸਾਹਿਬ ਜੀ ਦਾ, ਜੋ ਆਪਣੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਗੁਰਦੁਆਰਾ ਸਾਹਿਬ ਪਹੁੰਚੇ ਆ। ਅਤੇ ਹਾਂਜੀ ਭਾਜੀ, ਵਾਹਿਗੁਰੂ ਜੀ ਖਾ। ਉਹਦੇ ਸੰਬੰਧ ਦੇ ਵਿੱਚ ਆਪਾਂ ਸਟੇਜ ਤੋਂ ਔਰ ਦੀਪਾ ਸਿੰਘ ਹੁਣੀ ਇੱਥੋਂ ਕਈ ਵਾਰ ਆਪ ਜੀ ਨੂੰ ਮੁਖਾਤਿਬ ਹੋਏ, ਔਰ ਪਰਿਵਾਰ ਸੁਣਦੇ ਵੀ ਸੀ, ਪਰ ਕਈ ਲੋਕ ਇਹ ਗੁੱਸਾ ਵੀ ਕਰਦੇ ਸੀ ਕਿ ਦੀਪੇ ਹੁਣਾਂ ਨੂੰ ਇੱਥੇ ਸੱਦ ਕੇ ਇੱਕ ਕਮਿਊਨਿਟੀ ਦੇ ਖਿਲਾਫ ਆਵਾਜ਼ ਪੈਦਾ ਕਰ ਰਹੇ ਆ। ਸਾਡਾ ਆਪਸੀ ਭਾਈਚਾਰਕ ਸਾਂਝ ਹੈ, ਅਸੀਂ ਬੜੇ ਠੀਕ ਠਾਕ ਰਹਿ ਰਹੇ ਹਾਂ, ਪਰ ਜਦੋਂ ਆਪਣੇ ਘਰਾਂ ਦੇ ਵਿੱਚ ਗੱਲਬਾਤ ਆਉਂਦੀ ਹੈ ਤੇ ਸਾਨੂੰ ਪਤਾ ਲੱਗਦਾ, ਮੈਂ ਪਿਛਲੇ 5 ਸਾਲਾਂ ਤੋਂ ਕੋਈ ਪਰਸਨਲ ਤੌਰ 'ਤੇ 6 ਪਰਿਵਾਰਾਂ ਦੇ ਨਾਲ ਘਟਨਾ ਵਾਪਰੀ ਹੈ। ਮੇਰੀ ਬੱਚੀ 12 ਸਾਲ ਦੀ ਹੈ। ਮੈਨੂੰ ਪਤਾ ਜਦੋਂ ਉਹ 17-18 ਦੀ ਹੋਈ ਅਤੇ ਮੈਂ ਕਮਿਊਨਿਟੀ ਦੇ ਵਿੱਚ ਰਹਿੰਦਾ ਵਾਂ, ਮੈਨੂੰ ਆਸ-ਪਾਸ ਪੁੱਛਣ ਵਾਲੇ ਆਪਣੇ ਤੇ ਆਪਾਂ ਸਾਰਿਆਂ ਲਾ ਕੇ ਦੇਖਣਾ ਵਾ। ਅਤੇ ਉਹ ਪਰਿਵਾਰ ਇਸ ਤਰ੍ਹਾਂ ਮਿਲਦੇ ਸੀ ਕਿ ਕਿਸੇ ਹੋਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਪਰ ਸਾਡੇ ਤੇ ਇਸ ਵੇਲੇ ਆਹ ਘਟਨਾ ਜਿਹੜੀ ਵਾਪਰੀ ਆ। ਦੀਪੇ ਉਹਨਾਂ ਨਾਲ ਰਾਬਤਾ ਕੀਤਾ, ਬੱਚਿਆਂ ਦਾ ਕੋਈ ਕਸੂਰ ਨਹੀਂ ਗਾ। ਕਸੂਰ ਕਿਤੇ ਸਾਡੇ ਜਿਹੜੇ ਅਸੀਂ ਗੁਰੂ ਗੁਰਦੁਆਰਿਆਂ 'ਚ ਬੈਠੇ ਹਾਂ, ਪ੍ਰਬੰਧਕ ਕਮੇਟੀਆਂ ਜਾਂ ਕੋਈ ਵੀ ਲੀਡਰਸ਼ਿਪ ਆ, ਕਸੂਰ ਸਾਡਾ ਵੀ ਕਿਤੇ ਹੈਗਾ। ਪੇਰੈਂਟਸ ਵੀ ਉਸ ਵਿੱਚ ਕਸੂਰਵਾਰ ਹੈਗੇ ਨੇ, ਪਰ ਬਹੁਤ ਹੀ ਅਸੀਂ ਇਹਨਾਂ ਸਟੇਜਾਂ 'ਤੇ ਖੁੱਲ੍ਹ ਕੇ ਗੱਲ ਨਹੀਂ ਕਰ ਸਕੇ। ਅਸੀਂ ਕਸੂਰਵਾਰ ਹਾਂ, ਇਹਦਾ ਅਸੀਂ ਖਮਿਆਜਾ ਭੁਗਤ ਰਹੇ ਹਾਂ। ਚਲੋ ਮੈਂ ਪਿਛਲੀ ਗੱਲ ਜੋ ਕਰਾਂ ਕਿ ਉਹ ਬੱਚੀਆਂ ਵਾਪਸ ਆ ਗਈਆਂ। ਪੁਲਿਸ ਨੂੰ ਜਦੋਂ ਆਪਾਂ ਗੱਲਬਾਤ ਕਰੀਦੀ ਆ ਅਤੇ ਪੁਲਿਸ ਦੇ ਲਈ ਬਹੁਤਾ ਕੋਈ ਸਿਰਦਰਦੀ ਵਾਲਾ ਮਸਲਾ ਨਹੀਂ ਹੈ। ਜਿੰਨਾ ਚਿਰ ਕਮਿਊਨਿਟੀ ਦਾ ਪ੍ਰੈਸ਼ਰ ਨਾ ਪਵੇ, ਮਾਂ ਪਿਓ ਲਈ ਇਹ ਮੌਤ ਤੋਂ ਪਹਿਲਾਂ ਹੀ ਮੌਤ ਹੈ ਜਿਸ ਦਾ ਬੱਚਾ ਦੇ ਨਾਲ ਇਹ ਘਟਨਾ ਵਾਪਰੇ। ਮੈਂ ਆਪ ਸਾਰਿਆਂ ਨੂੰ ਬੇਨਤੀ ਕਰਾਂਗਾ
आओ सारे आप रल मिल के सिर जोड़ के इस दे बारे खुल के विचार करिए। किसी होर परिवार दे नाल होर साडी जिहड़ियां जिन्नियां भी बच्चियां वा इस तरह का कुछ ना होवे। गुरुद्वारा प्रबंध और लेस्टर की समुची लीडरशिप जो भी इत्थे बैठे ने आप आपसी सिर जोड़ के इस नूं सुलझाउण दा यतन करिए। दीपे हुणां दा मैं बहुत बहुत धन्नवाद करदा। इन्हां ने दूसरे शहरों चों आके सारे केस के इनवॉल्व होंदे ने। लेस्टर दे विच भी बहुत सारे गुरसिख भरा हैगे ने जो साथ दे रहे हैं। पिछले 10 दिन तो मैनूं पुलिस के लगातार टैक्सट रिकॉर्डिंग हैगी आ रहे हैं। पर साडा फर्ज बनदा जो भी परिवार दे नाल सही है, जो भी सिੱਖੀ सिद्धांत के अनुसार असीं परिवार के नाल खड़ना साडा मुੱਢਲਾ फर्ज है। स्पिनी हिल पार्क भी सद्या, मैं नहीं गया। उस तरह भी पुलिस ने जिन्हें भी टैक्सट किए मैं यही जवाब दिता कि साडे परिवार नूं साडी जिहड़ी है बच्ची है वापस आनी चाहिए है। सो कम्यूनिटी के उत्ते कुछ नहीं हैगा। जे तुसीं सानूं इत्थे खड़े कीता, साडा फर्ज आ गुरु महाराज की हजूरी दे विच सच्चो सच तुहाडे तक गल पहुँचती करनी और उन्होंने परिवारों का साथ देना जिन्हों के नाल घटना वापरी है। बच्चे अनजान ने, बच्चे फरेब दे विच आ जाते हैं। 15 साल की बच्ची है, कोई 14 साल की बच्ची है, कोई 17-18 साल की। सो ये जी एज है बड़ी नाजुक एज है। आओ आप अपने अपने बच्चों का ख्याल रखिए। दूसरे पासों भी जेकर साडियां बच्चियां भी हैं तो लड़कियां नूं भी मैं बेनती करांगा, वो भी मेरे कोल केस आए आ कि साडे मुंडे भी दूसरी कम्यूनिटी दीयां लड़कियां नूं किस तरह गलबात करते, वो भी आप आने वाले दिनों में मैं तेन दसांगा कि उधरले पासों भी एक दो शिकायतां आईयां, पर असीं उन्हां नूं हल करन दी कोशिश करते हैं। सानूं दोनों पासिਆਂ ਨੂੰ कि ना साडे कोई मजहब विच आवे ते ना साडी किसी पासे जावे। सारियां धीआं भैणां साडियां वा, असीं नहीं सिखाउंदे। मैं इस स्टेज तो मैं नहीं कहता साडे मुंडे दूसरे कम्यूनिटियां दी कुड़ियां नूं खराब कर, असीं नहीं अलाउ करते ते ना कोई साडियां खराब करे। जिहड़ा बंदा ਇਹਦੇ ਵਿਰੋਧ ਦੇ ਵਿੱਚ ਜਾਂ ਇਹ ਕਹਿ ਸਕਾਵੇ ਕਿ ਇਹ ਗਲਤ ਗੱਲ ਆ, ਸਾਨੂੰ ਮਸਲਾ ਨਹੀਂ ਉਠਾਉਣਾ ਚਾਹੀਦਾ, ਇਹ ਫਿਰ ਆਪਾਂ ਆਪਣੇ ਤੇ ਲਾ ਕੇ ਦੇਖਣੀ ਚਾਹੀਦੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਮੇਰੀ 12 ਸਾਲ ਦੀ ਆ, ਜੇ ਉਹਦੇ ਨਾਲ ਕੋਈ ਘਟਨਾ ਵਾਪਰੀ ਫਿਰ ਤੁਸੀਂ ਸੋਚੋ ਕਿ ਕੀ ਹੋਵੇਗਾ। ਇਹਦੇ ਲਈ ਕਿਸੇ ਨੂੰ ਲਾ ਕੇ ਜਾਂ ਕਿਸੇ ਤਰ੍ਹਾਂ ਦੀ ਕੋਈ ਮਜ਼ਾਕ ਇਹ ਬਿਲਕੁਲ ਨਹੀਂ ਲੈਣਾ। ਆਪਾਂ ਸੀਰੀਅਸ ਹੋ ਕੇ ਆਪਾਂ ਗੁਰੂ ਸਾਹਿਬ ਜੀ ਨੂੰ ਸਨਮੁਖ ਰੱਖਦਿਆਂ ਹੋਇਆਂ ਆਪਾਂ ਇਹਦੇ ਬਾਰੇ ਸੋਚੀਏ ਔਰ ਗੁਰਦੁਆਰੇ ਵੱਲੋਂ ਜੋ ਵੀ ਦੀਪੇ ਹਣੀ ਭਾਵਨੀ ਸਾਨੂੰ ਸੇਵਾ ਲਾਉਣਗੇ, ਜੋ ਵੀ ਪੁਲਿਸ ਵੱਲੋਂ ਆ ਰਿਹਾ ਉਹ ਸੱਚੋ ਸੱਚ ਗੱਲ ਇਸ ਸਟੇਜ ਤੋਂ ਦੱਸੀ ਜਾਊਗੀ। ਪਰਸਨਲ ਮੀਟਿੰਗ ਨਾ ਆਪਾਂ ਕੀਤੀ ਹੈ ਨਾ ਕਰਨੀ ਹੈ, ਜੋ ਤੁਸੀਂ ਕਹੋਗੇ ਉਹ ਸਾਡੇ ਸਿਰ ਮੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Before we start, we'll be speaking in English so the youth here understand and thoda bahut Punjabi bhi naal gal karenge. First of all, I'm going to read a letter. ਇਹ ਬੇਨਤੀ ਆਈ ਹੈ ਪਰਿਵਾਰ ਵੱਲੋਂ, ਮੈਂ ਪਰਿਵਾਰ ਵੱਲੋਂ ਚਿੱਠੀ ਪੜ੍ਹਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11 days ago, my daughter was taken away by Leicestershire police and we haven't seen or spoken to her since. Some of you may know her and some of you may not. She is an amazing daughter and always listened. We cannot believe what we have seen happen to our family over the next few days. The police came to our home and facilitated our daughter to be removed from us without any notice or understanding of what was going on. My husband was abroad on work duties. The only language I speak is Punjabi and no one explained anything to me at that time. The next day, my husband arrived back in the UK and from there we started to seek from our family and our community some support. The police on day one said they will come back and speak to us and explain what is going on. The police officer's name was Officer Hussein. Until this day,
he hasn't shown up or shown his face again after helping the perpetrators remove our daughter from us and into their hands. I say perpetrators due to the fact after the police left on the initial day from the investigation me and my family did, we found substantial amount of evidence which shows the religiously motivated exploitation of my daughter in the past year and a half. She has been coerced and manipulated to adopt another faith and leave her home under false pretenses that she will be looked after and supported by them. This is via a handful of male and females from the Muslim faith. The last 11 days have been devastating. It's like someone died in our house and has affected each and every single one of us. We can't sleep, we can't eat, and have struggled massively. We cannot believe that this has happened and how we've been let down by everyone other than our own community who have helped us get through this day by day. We would like to send a plea to our daughter if she is listening. Our doors are open for you always, and please come and speak to us. This isn't too late, but we plead that you keep away from those who have helped break our home. We would like to thank you all for coming today and supporting our family. We wish this never happens in your homes. And lastly, we would like to give a message to the authorities that any attentions that may rise in Leicester area is due to your neglect on the Sikh community issues. Vaheguru Ji Ka Khalsa, Vaheguru Ji Ki Fateh. That was a letter from the family, and it's very emotional to read that and very powerful. It's very that few words I just said cannot explain what I've seen, me personally has seen over the last 11 days in that house. I've been back and forth here every day supporting that family and trying to put as much pressure as we can and gather as much intelligence on what's going on and what's been happening. And to me, from experience, we've been doing this day in, day out for about 10 years. 10 years we've been doing this day in, day out. There is tick boxes and a prime textbook case of how we as a community have been targeted. And today I'm just going to skip through a PowerPoint because it's important that this doesn't happen in your homes. And it's important that you actually understand what tactics, what patterns and methods are used to target our daughters and sisters, how the system that we live in with this government and police is being manipulated to exploit our vulnerability as a community, and how our institutes are we're lacking as in our institutes on these issues, and this is where we need to put more effort and resources in. Just like Raja Baji just said, the Gurdwaras with us. We just spoke to him briefly beforehand. A few of the Gurdwara in the Leicestershire area are on side and they're supportive. But we need to, before I begin this, we need to put resources into there. Where there is Sikh schools, we need to do more. We need to put Sikh colleges, Sikh, education-wise, to protect our community and safeguard them. So I'm going to go through some points today which you'll understand if you go to the next slide, Baji. Next one. What is common types of grooming? Common type kia, where you have an adult perpetrator over the age of 16 and a child victim who's under the legal age of 16. There's another type where there's a child perpetrator and a child victim, and then the third type is an adult perpetrator and an adult victim. These are three types. If you go to the next. What we're going to talk about today is this, and this is the legal definition for it. It's the religiously aggravated sexual exploitation of Sikh females, and this is the legal terminology for it. The offender demonstrates hostility towards the victim based on his or her membership of a racial or religious group, or if the offence is racially or religiously motivated. This is the legal legal तौर ते law दे विच आ, पर सानू समझ नहीं आउंदा. We don't understand this. We think
ਇਹਦੇ friend ਨੇ ਗੁੰਮਰਾਹ ਕੀਤਾ, their friends just took advantage of it. It's a boyfriend girlfriend situation, but this becomes a hate crime. ਇਹ hate crime ਹੋ ਜਾਂਦਾ ਆ because there's a religious or racial motive to it. And with the evidence that we found, there's a religious motive, clearly. There's letters that were found in this case that showed a year and a half ago perpetrators coercing her and explaining to her that you can leave your faith and we will look after you. ਕਹਿਣ ਦਾ ਮਤਲਬ ਇਹ ਧਰਮ ਵਾਸਤੇ ਸਾਡੇ ਉੱਤੇ ਅਟੈਕ ਕੀਤਾ ਗਿਆ, ਸਾਡੇ ਬੱਚਿਆਂ ਨੂੰ ਸਿਖਾਇਆ ਗਿਆ ਕਿੱਦਾਂ ਘਰੋਂ ਜਾਣਾ ਤਾਂ ਸਾਡੇ ਦੂਸਰੇ ਧਰਮ ਵੱਲ ਜਾਣਾ, ਤੁਹਾਡੇ ਧਰਮ ਦਾ ਕੋਈ ਕਿਸੇ ਨੇ ਕੁਛ ਨਹੀਂ ਕਹਿਣਾ. That's what's been going on. If we go to the next slide. These are our common cases. Missing children. We've had cases like this where 12-year-old girls have been coerced. 12 ਸਾਲ ਦੀਆਂ ਬੱਚੀਆਂ ਨੂੰ coerced ਕੀਤਾ ਗਿਆ UK ਦੇ ਵਿੱਚ. From 12 years old, they've been coerced and gone missing. It took us 4 or 5 days sometimes to actually locate them and find them and put that much pressure on as a missing child. Look at the bottom one, complications from adjusting. देखिए ਜਿਹੜੇ ਸਾਡੇ ਵੀਰ ਪੰਜਾਬ ਤੋਂ ਆਉਂਦੇ, ਜੇ ਯੂਰਪ ਤੋਂ, ਜੇ ਅਫਗਾਨਿਸਤਾਨ ਤੋਂ, all those migrants, our brothers and sisters who have come from Punjab, Europe or Afghanistan. ਤੁਸੀਂ ਇਸ UK ਮੁਲਕ ਤੇ ਆਉਂਦੇ ਆ ਸਾਡਾ ਕੰਮ ਵਾਸਤੇ, ਪੜ੍ਹਾਈ ਵਾਸਤੇ, ਬੱਚਿਆਂ ਵਾਸਤੇ ਕੁਛ better ਹੋਵੇ, ਫਾਇਦਾ ਨਿਕਲਵਾ UK ਆਉਣ. Something better. You come to the UK to better yourselves as a family. But you don't know these issues. But ਇਹ ਨਹੀਂ ਪਤਾ ਇੱਧਰ ਦੇ ਹਾਲਾਤ ਆ ਇੱਥੇ. ਸਾਡੇ ਸਿਆਣੇ ਸਤਕਾਰ ਜੋ ਬੜੀ ਮਿਹਨਤ ਕੀਤੀ, ਗੁਰਦੁਆਰੇ ਬਣਾਏ, ਤਾਂ ਉਸ ਮਸਲੇ ਤੇ ਖਾਲਿਸਤਾਨ ਦੇ 84 'ਚ ਉਹਨਾਂ ਦਾ ਧਿਆਨ ਬਹੁਤ ਸੀ, ਤਾਂ ਇੱਧਰ ਉਹ ਥੋੜਾ ਘੱਟ ਸੀ. And that's it's not an issue that our elders have done so much where they've been fighting for Khalistan, fighting because 1984 happened, and all of these issues they've been lobbying for countless years, but we've neglected our own. Our own kids are getting groomed in schools, colleges and universities. This ain't their pracharaks doing it. ਇਹ ਉਹ ਦੂਸਰੇ ਧਰਮ ਦੇ ਇਕੱਲੇ ਉਹਨਾਂ ਦੇ ਪ੍ਰਚਾਰਕ ਨਹੀਂ ਕਰਦੇ. This is happening on the school playgrounds. "15-year-old equity Midlands to one young girl from Midlands was trafficked ਕਰਦੇ ਆ UK 'ਚ. They take you from city to city. ਇਸ hotel ਦੇ ਵਿੱਚ ਸੀ. Then this young girl was in a hotel in Southall for 3 days. Police ਨਹੀਂ ਗਈ ਵਿੱਚ, ਆਪਾਂ hotel ਦੇ ਵਿੱਚ ਗਏ ਤਾਂ ਉਹਨੂੰ ਕੱਢਿਆ. We went in that hotel and got that girl out. Again, failures from the police, neglecting the family, ਸਮਝ ਨਹੀਂ ਆਉਂਦੀ, language barriers, lack of cultural and religious understanding. ਪੁਲਿਸ ਨੂੰ ਜ਼ਿਆਦਾ ਸਮਝ ਨਹੀਂ ਸਾਡੀ ਰਹਿਣੀ ਬਹਿਣੀ. ਸਾਡੇ ਡੋਰਾ ਖੁੱਲੇ, ਚਾਚੇ ਆਉਂਦੇ, ਤਾਏ ਆਉਂਦੇ, ਮਾਮੇ ਆਉਂਦੇ. When they coerce girls ਤਾਂ ਉਹਨਾਂ ਨੂੰ ਕੈਦ ਦੇ ਵਿੱਚ ਰੱਖਦੇ ਆ. That's when it's so difficult. That's too late. ਆਪਾਂ firefight ਕਰਦੇ, we're reacting. It shouldn't take this. These should be preventative talks, not reactions. It took us 3 days to find her, and we had to take her back to her family. 3 days. She was in the hotel, caught with the perpetrator. The hotel manager was part of this gang in Southall, on the middle of Broadway. Next slide. 14-year-old girls online, internet ਤੇ ਸਾਰਿਆਂ ਦੇ ਫੋਨ ਆ. Everyone, ਸਾਰਿਆਂ ਦੇ ਘਰ ਦੇ ਬੱਚਿਆਂ ਕੋਲ ਫੋਨ ਆ, ਇੱਦਾਂ ਦੇ gadgets. Everyone's got these gadgets and phones and devices. ਤੁਸੀਂ ਪਤਾ ਕਿੰਨਾ ਗੱਲ ਕਰਦੇ ਹੋ ਉੱਤੇ? Do you know who your children are talking to? Look at this, from Manchester ਤੋਂ ਬੰਦੇ ਬੱਚਿਆਂ ਨਾਲ ਗੱਲ ਕਰਦੇ ਸੀ, ਇਹ ਕੁੜੀ ਹੈਂਸਲੋ ਤੋਂ. Where? On Snapchat. ਪਤਾ ਕੀ ਹੋਇਆ ਇਸ ਕੇਸ ਦਾ? ਕੁਛ ਨਹੀਂ, because the police couldn't put the resources in for Snapchat. Next slide, please. Next slide. Our case. This is a prime example. ਇਸ ਇਲਾਕੇ ਦੇ ਜਿਹੜੇ ਮੁਸਲਮਾਨ ਨੌਜਵਾਨ who went to a college, I'll say it openly on Sikh channel, city of Leicester. This is in 2020. They were coercing a young girl, ਇਸ ਇਲਾਕੇ ਦੇ, from Slough,
where their rishtedar were. They've manipulated her to change her dharm, all online, and then they promised her, transfer your college, transfer your name, and we'll give you accommodation in Leicester. This case is from, the gang is from Leicester. The perpetrators, the same and similar backgrounds all the time, and they're coming from these colleges, city of Leicester. What they did, and ਜਦੋਂ ਸਿੱਖਾਂ ਦੀ ਬੱਚੀ ਹੁੰਦੀ ਆ, what they do, there's two tactics specifically used. ਜਿਹੜਾ ਸਾਡਾ ਸਿਸਟਮ ਆ ਪੁਲਿਸ ਦਾ ਤੇ ਸੋਸ਼ਲ ਸਰਵਿਸ ਦਾ, ਉਹ ਮੈਨੀਪੂਲੇਟ ਜਾਂਦਾ ਆ. They manipulate that system. There's two tactics they specifically use. ਬੱਚੀਆਂ ਤੇ ਉਹਨਾਂ ਨੂੰ ਕੋਚ ਕਰਕੇ ਦੱਸ ਲੈਂਦੇ ਆ ਕਿੱਦਾਂ ਕਰਨਾ, ਕਿੱਦਾਂ ਪਰਿਵਾਰ ਤੋਂ ਦੂਰ ਰਹਿਣਾ, ਕਿੱਦਾਂ ਸਿਸਟਮ 'ਚ ਜਾਣਾ, ਤਾਂ ਆਪਾਂ ਤੁਹਾਨੂੰ ਲੁੱਕ ਆਫਟਰ ਕਰੂਗੇ. Two tactics specifically, ਜਿੱਤੇ ਸਿੱਖਾਂ ਦੇ ਸਾਰੇ ਕੇਸਾਂ 'ਚ most of the time 90% ਉਹੀ ਚੀਜ਼ਾਂ ਹੁੰਦੇ. Two tactics, ਉਹ ਹੈਗੇ ਇੱਕ, they say ਤੁਸੀਂ ਕਿਉਂ ਆਪਣੇ ਮਮ ਡੈਡ ਤੁਹਾਨੂੰ forced marriage ਕਰਦੇ ਆ. They say that your parents are forcing you to get married to someone. Under the Forced Marriage Act, police comes in heavy-handed, takes the daughter or the child out, puts them in care. The perpetrators have full access, but the family don't. ਜਿਹੜੇ ਦੂਸਰੇ ਗੈਂਗ, ਉਹਨਾਂ ਕੋਲ access ਹੋ ਜਾਂਦਾ ਆ when they go into care. But our families don't. ਸਾਡੇ ਪਰਿਵਾਰਾਂ ਕੋਲ ਕੋਈ communication ਨਹੀਂ. No communication. Second tactic they say, ਜਿਹੜਾ ਦੂਸਰਾ tactic ਕਹਿੰਦੇ ਆ, ਸਹੀ ਕੋਈ allegation ਲਾ ਲਓ ਆਪਣੇ ਪਰਿਵਾਰ ਤੇ, ਮੈਨੂੰ ਮਾਰਦੇ ਆ ਜਾਂ ਇੱਦਾਂ ਕੁਛ, ਫਿਰ ਬੱਚੇ ਨੂੰ ਸਿੱਧਾ ਪੁਲਿਸ ਕਹਿ ਦੇ ਵਿੱਚ perpetrator ਜਿਹੜੇ ਕਰਦੇ ਉਹਨਾਂ ਨੂੰ ਕੋਚ, ਉਹਨਾਂ ਕੋਲ ਫੁੱਲ ਐਕਸੈਸ ਆ, ਤਾਂ ਸਾਡੇ ਪਰਿਵਾਰਾਂ ਕੋਲ ਕੋਈ ਨਹੀਂ. ਇਹ ਦੋ ਤਰੀਕੇ ਨਾਲ ਕਰਦੇ ਆ, specifically to Sikh girls. So ਇੱਥੇ ਧਿਆਨ ਦਿਓ, really important, ਕੀ ਸਕੂਲੇ ਪੜ੍ਹਦੇ ਆ ਬੱਚੇ, ਕੀ ਉਹਨਾਂ ਨੂੰ ਸਿਖਾ ਰਹੇ ਆ. what are we, and ਆਪਾਂ ਘਰ 'ਚ ਆਪਾਂ ਉਹਨਾਂ ਨਾਲ ਗੱਲਾਂ ਕਰੋ, ਪਤਾ ਕਰੋ ਕੌਣ ਕੀ ਕਹਿੰਦਾ ਸਕੂਲੇ, ਕੌਣ ਤੁਹਾਨੂੰ ਫੋਨ ਤੇ ਗੱਲਾਂ ਕਰਦਾ. ਇਹ ਕੁੜੀ ਕਿਦੋਂ ਕੇਅਰ ਦੇ ਵਿੱਚ ਗਈ, ਆਪਾਂ ਉਸ ਰਾਤ ਸਾਨੂੰ ਪਤਾ ਲੱਗ ਗਿਆ, ਮੈਂ ਸਾਰੇ ਡਿਵਾਈਸ ਪੜ੍ਹੇ, we found everything. ਉਹੀ ਰਾਤ ਆਪਾਂ ਇੰਨਾ ਪ੍ਰੈਸ਼ਰ ਪਾਇਆ ਤਾਂ ਉੱਥੇ ਐਮਰਜੈਂਸੀ ਮੀਟਿੰਗ ਹੋ ਗਈ ਸੀ ਸਲਾਓ, ਸਾਰੇ ਗੁਰਦੁਆਰੇ 4, ਤਾਂ ਜਿਹੜਾ ਸਿੱਖਾਂ ਦਾ ਸਕੂਲ, ਮੇਨ ਪੁਲਿਸ ਵਾਲਾ ਆ ਗਿਆ ਸੀ, ਜਿਹੜਾ ਏਰੀਆ ਕਮਾਂਡਰ ਮਿਸਟਰ ਵੋਂਗ ਸੀ ਉਹਦਾ ਨਾਂ, he came, ਤਾਂ ਸਾਰੀ ਸੰਗਤ ਉੱਥੇ ਬੈਠੀ ਸੀ, ਸਾਰਿਆਂ ਨੇ ਇੱਕ ਬੜੀ ਆਪਣਾ ਕਹਾਣੀ ਦੱਸੀ. ਉਹਨੇ ਪਰਿਵਾਰ ਨੂੰ ਸੁਣਿਆ, ਇਹ ਲੜਕੀ ਲੈਸਟਰ ਜਾਣ ਨਹੀਂ ਦਿੱਤੇ, ਬਚ ਗਈ. ਮਹੀਨਾ ਬਾਅਦ ਕੈਦ ਦੇ ਵਿੱਚ, she had to be in a secure unit. After that she come home. ਪਤਾ ਕੀ ਕਹਿੰਦੀ, ਜਿਹੜਾ ਮੇਰੀ social worker ਸੀ ਉਹਨੇ ਮੈਨੂੰ ਖੁਰਾਨ ਦਿੱਤਾ. Her social worker gave her a Quran, encouraging this religiously motivated. They've got the position, ਜਿਹੜੇ foster carers ਆ ਉਹ ਵੀ ਮੁਸਲਮਾਨ, ਜਿਹੜੇ ਟਰਾਂਸਲੇਟਰਸ ਆ ਉਹ ਵੀ ਪਾਕਿਸਤਾਨੀ ਮੁਸਲਮਾਨ. ਸਾਡੇ ਬੰਦੇ ਕਿੱਥੇ ਗਏ, ਉਹ ਜਿਹੜੇ ਜਾਂਦੇ ਆ ਵਿੱਚ ਸਿਸਟਮ 'ਚ ਉਹ ਵਿਕ ਜਾਂਦੇ ਆ. ਪੰਥ ਦੇ ਜਿਹੜੇ ਮਸਲੇ ਆ ਸਾਡੇ ਹੱਕ 'ਚ ਕੋਈ ਗੱਲ ਨਹੀਂ ਕਰਦਾ. ਆਪਾਂ ਹਜੇ 10 ਸਾਲ ਬਾਅਦ ਉਹੀ ਗੱਲਾਂ ਸਟੇਜ 'ਤੇ. ਕੈਮ ਸਿੰਘ ਪਿੱਛੇ ਬੈਠਾ, ਕਾਫੀ ਸਿੰਘ ਜੈਲ ਵੀ ਇਹੀ ਕੰਮਾਂ ਲੈ ਗਏ ਹੋਆ, ਕਿਉਂ ਕਰਕੇ ਕੋਈ ਸੁਣਦਾ ਨਹੀਂ ਸਾਡੇ ਮਸਲਿਆਂ ਦੇ. ਇੱਥੇ ਇਹ ਤਾਂ UK 'ਚ, ਪੰਜਾਬ ਦਾ ਨਹੀਂ, ਇੱਥੇ UK, nowhere else in the UK, nobody's listening to us. It's happening. And ਇਹ ਕੋਈ ਨਵੀਂ ਚੀਜ਼ ਨਹੀਂ. Next slide. You know that coercive relationship, ਮੈਂ ਦੱਸਦਾ, 14-year-old girl went into a shop in Cardiff ਦੇ ਵਿੱਚ ਗਈ ਸੀ. ਤੁਸੀਂ ਸੋਚੋ ਕਾਰਡਿਫ 'ਚ ਇੰਨੇ ਤਾਂ ਹੋਣੇ ਨਹੀਂ. ਕਾਰਡਿਫ ਫੋਨ ਸ਼ਾਪ, ਇਹ ਡਰਗ ਡੀਲਰ, ਇਹਦਾ ਜਿੱਥੇ ਆਪਣੇ ਪੈਸੇ ਲੋਂਡਰ ਕਰਦਾ ਸੀ, ਇਸ ਮੋਬਾਈਲ ਫੋਨ ਸ਼ਾਪ 'ਚ ਉੱਥੇ ਕੰਮ, ਉਹਦੀ ਬਿਜ਼ਨਸ ਸੀ ਚੱਲਦੀ, ਠੀਕ ਆ. He had a phone shop. He was 24 years old, she was 14. She came in, pata ki kendi, just I need to, could you help me fix this phone? Once you've passed this phone to one of these shops, they've got all your information. ਤੁਸੀਂ ਸਭ ਕੁਝ ਤਾਂ ਫੋਨ ਤੇ ਰੱਖਦੇ ਆ, ਆਪਣੇ ਪ੍ਰਾਈਵੇਟ ਬੈਂਕ ਡਿਟੇਲ, ਆਪਣੇ ਫੋਟੋ, ਬੱਚਿਆਂ ਦੇ ਫੋਟੋ, ਇਹਨਾਂ ਕੋਲ ਸਾਰਾ ਐਕਸੈਸ ਹੋ ਗਿਆ. He coerced her. ਉਹੀ ਚੀਜ਼ ਹੋਇਆ, ਇਹਨੂੰ ਸਿਸਟਮ 'ਚ ਪਾਇਆ, ਇਹਨੂੰ ਕੋਚ ਕੀਤਾ ਗਿਆ, ਪੁੱਠਾ allegation ਆਪਣੇ ਪਰਿਵਾਰ ਤੇ ਲਾ, put a false allegation on your family. The gang's got her. But you know, ਇਹ 2 ਸਾਲ 14 ਤੋਂ 16, 2 ਸਾਲ 'ਚ
ਇੰਨਾ ਕੁਛ ਉਹਨੂੰ ਇਹਦਾ ਮਨ 'ਚ ਗੰਦ ਪਾਇਆ ਸੀ that on her 16th birthday he bought her BMW for her birthday, for her 16th birthday. That's how much investment they do into our taking our mothers, sisters and daughters. He give her a BMW on her 16th birthday in this case. So ਇਹਨੇ ਪੁੱਠਾ allegation ਆਪਣੇ ਪਰਿਵਾਰ ਤੇ ਲਾਇਆ, ਫਿਰ ਵਾਪਸ ਆ ਗਈ ਸੀ, ਪਤਾ ਕਾਹਤੇ ਉਹਨੇ ਕੁੱਟਿਆ, ਸੋ ਫਿਰ ਫੁੱਫੜ ਦੇ ਚਲ ਗਈ। ਮੈਂ ਉੱਥੇ ਗਿਆ ਇਹਨੂੰ ਮਿਲਣ। I went to meet her at our Fufford's house. I went to meet her at our Fufford's house. She's beaten black and blue. And you know what he's doing on Snapchat? He's pinging her phone off. Or they message आएगे or Snapchat there. He started to do emotional blackmail. समझ आ गई emotional blackmail. ਉਹਦੇ ਮਨ 'ਚ ਡਰਾਉਂਦਾ ਸੀ ਤਾਂ ਮੈਂ ਆਪਣੇ ਆਪ ਨੂੰ ਮਾਰ ਦੇਣਾ ਜੇ ਤੂੰ ਮੁੜ ਕੇ ਨਹੀਂ ਆਈ, ਇੱਦਾਂ ਦੀ ਗੱਲਾਂ ਕਰਦਾ ਸੀ। He got a knife on Snapchat on the video, ਮੈਂ ਖੁਦ ਦੇਖਿਆ ਆਪਣੀ ਅੱਖਾਂ ਨਾਲ। He cut his own leg, emotionally blackmailing her. You know what she did? She was just panicking and going back and forth, and all the family were in the house. Yeah, मैं देखिया open a massive mansion, सब कुछ कोई freedom तो रोकिया नहीं सी गया। She had everything. पता की किता? He rang the police and said that the family kidnapped her. ਉਹਨੇ ਪੁੱਠਾ allegation ਪਾਇਆ, ਉਹਨੇ ਫੋਨ ਕੀਤਾ perpetrator ਜਿਹੜਾ ਪਾਕਿਸਤਾਨੀ ਬੰਦਾ, ਇਹ gang member, he rang the police and said family ਨੇ kidnap ਕੀਤਾ। How are you going to kidnap your own daughter? He said it. ਪਤਾ ਕੀ? The police come and arrested 7 family members, the dad, the mum, the fuffar, the pua, the chacha, a cousin sister who just got married into another house as well. 7 family members got arrested in this case. ਤੁਸੀਂ ਦੇਖ ਲਓ, ਹੱਦੋਂ ਬਾਹਰ ਹੋ ਗਈ ਗੱਲ। ਸਾਰਾ ਪਰਿਵਾਰ ਨੂੰ ਅਰੈਸਟ ਕਰ ਲਿਆ ਹੁਣ। All over these gangs that only a handful of people are tackling across the UK. A handful of us. ਕਾਫੀ ਕਹਿੰਦੇ ਆ ਆਪਣੇ ਸੋਸ਼ਲ ਮੀਡੀਆ ਤੇ ਤਾਂ ਵੀਡੀਓ ਬਣਾਉਂਦੇ ਆ ਤਾਂ ਕਹਿੰਦੇ ਆਪਾਂ ਕਰਦੇ ਆ, ਆਪਾਂ ਤਾਂ ਘੱਟ ਦੇਖਿਆ ਆ। We've seen a very few that actively go out and do something. Next case, next slide. Next one as well. That's it, leave it there. ਦੇਖੋ, how bad is this? How bad is this? ਤੁਸੀਂ ਦੇਖ ਲਓ, ਇਹ ਬੱਚੀ ਇੱਥੇ ਸੱਜੇ ਪਾਸੇ ਸੰਦੀਪ ਸਮਰਾ ਕੋਵਲਟੀ ਤੋਂ ਪਬਲਿਕ ਡੋਮੇਨ 'ਚ ਆ ਤਾਂ ਮੈਂ ਕਹਿ ਸਕਦਾ ਇਹ ਨਿਊਜ਼ ਪਬਲਿਕ ਗਿਆ, ਸਾਰਿਆਂ ਨੂੰ ਪਤਾ। 15 ਸਾਲ ਦੀ ਸੀ, she was 15 years old when they were grooming her online. ਤਾਂ ਇਹ ਤਿਆਰ ਹੋ ਗਈ ਸਿਰੀਆ ਜਾਣ ਮੁਸਲਮਾਨਾਂ ਦੇ ਧਰਮ ਵਾਸਤੇ। ਇਹਨੇ ਆਪਣਾ ਧਰਮ ਵੀ ਬਦਲਿਆ ਸੀ 15 ਸਾਲ ਦੀ। ਇਹ ਤਾਂ ਚੱਲੀ ਸੀ jihad ਕਰਨ। ਤਾਂ ਇੱਥੇ UK ਪੁਲਿਸ ਨੇ ਇੰਟਰਵੀਨ ਕੀਤਾ ਤਾਂ ਇਹਨੂੰ ਸਿਸਟਮ ਦੇ ਵਿੱਚ ਜੇਲ੍ਹ 'ਚ ਭੇਜਿਆ ਗਿਆ 3.5 ਸਾਲ। 3.5 years she got, and we're saying we haven't got an issue. They're grooming our girls and radicalising them in care. This is religiously motivated. Next slide please. ਦੇਖ ਲਓ, religiously motivated. ਮੈਂ ਸਾਰਾ ਜਿਹੜਾ ਸਕਰੀਨ ਬਲਰ ਕੀਤਾ ਤੁਹਾਨੂੰ ਪਤਾ ਕਾਹਤੇ, ਫੋਨਾਂ ਤੇ ਆਪਣੇ ਬੱਚੇ ਕੀ ਕਰਦੇ ਆ ਫੋਨਾਂ ਤੇ, ਤੁਹਾਨੂੰ ਪਤਾ ਆ। This case ਸਲਾਹ ਦੇ ਵਿੱਚ this girl, ਜਿਹੜਾ ਮੁੰਡਾ ਜਿਹੜਾ perpetrator ਪਾਕਿਸਤਾਨੀ, ਉਹਨੇ ਵੀਡੀਓ ਬਣਾਈ ਕੁੜੀ ਦੀ ਤੇ ਇਹ ਦੋਨੇ ਪੁੱਠੇ ਕੰਮ ਕਰਦੇ ਸੀ, ਤੁਹਾਨੂੰ ਪਤਾ ਲੱਗ ਗਿਆ। ਮੈਂ ਦਰਬਾਰ 'ਚ ਜ਼ਿਆਦਾ ਨਹੀਂ ਕਹਿਣਾ। ਤਾਂ ਉਹਨੇ ਫਿਰ ਜਾ ਕੇ ਜਦ ਵੀਡੀਓ ਬਣਾਉਂਦਾ ਸੀ ਉੱਪਰ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਫੋਟੇ ਤੇ ਗਿਆ ਤੇ ਫਿਰ ਵਾਪਸ ਆਇਆ। He made an indecent video of a girl doing an indecent act, then went up to Sri Guru Gobind Singh Ji's photo and then come back. ਸਾਰਿਆਂ ਨੂੰ ਦੱਸਦਾ ਸੀ ਇਹ ਸਿੱਖਾਂ ਦੀ ਕੁੜੀ ਆ, ਮੈਂ ਉਹਨਾਂ ਦੇ ਘਰ ਦੇ ਵਿੱਚ ਇੱਦਾਂ ਦੇ ਕੰਮ ਕਰਦਾ। ਦੇਖ ਲਓ ਹਾਲ। Put the next slide. Now ਦੇਖ ਕੀ ਫਿਰ ਬਾਅਦ ਚੋਂ ਕੀ ਕੀਤਾ, ਇੰਟਰਨੈਟ ਤੇ ਲਾਇਆ। Then he put it on the internet. ਸਾਰੀ ਦੁਨੀਆ ਦੇਖ ਲਵੇ, ਦੇਖ ਕਿੱਦਾਂ ਦੇ ਗੱਲਾਂ ਕਰਦੇ ਆ। ਸਿੱਖ ਗੁਰੂ ਸਲੈਗਸ ਇੱਦਾਂ ਦੇ ਲਫ਼ਜ਼ ਵਰਤਦੇ ਆ। You've just destroyed ਸਿੱਖੀ ਤੇ ਸਾਡੇ ਧਰਮ ਤੇ ਅਟੈਕ ਆ। Is this religiously motivated? ਇਹ religiously motivated attack ਆ। ਤੁਸੀਂ ਸੋਚਦੇ ਕਿ ਦਰਬਾਰ 'ਚ ਕਿੱਦਾਂ ਦੇ ਗੱਲਾਂ ਕਰਦੇ ਆ ਤੁਹਾਡੇ ਬੱਚੇ ਬਚਾਉਣ ਕਰਕੇ, ਤੁਹਾਨੂੰ ਪਤਾ ਕਿੰਨਾ ਗੱਲ ਕਰਦੇ ਆ ਰਾਤਾਂ ਨੂੰ। ਤੁਸੀਂ ਦੇਖਿਓ ਜੇ 2-3 ਫੋਨ ਉੱਦੇ ਵੀ ਪਏ ਹੋ ਆ, ਉਹ ਵੀ ਚੱਕ ਕੇ ਚੈੱਕ ਕਰ ਲਿਆ ਕਰੋ। Make sure you double check that our kids haven't got 2 or 3 phones because perpetrators give it to them. ਪੁਰਾਣੇ ਵੀ ਲੱਭ ਕੇ ਗੱਲਾਂ ਕਰਦੇ, ਤੁਹਾਨੂੰ ਫੋਨ ਦੇ ਦਿੰਦੇ ਰਾਤ ਨੂੰ ਤਾਂ ਅੱਧੀ ਰਾਤ ਤੇ ਹੋਰ ਗੱਲਾਂ ਹੋਰ ਫੋਨ ਤੇ ਕਰਦੇ ਆ। ਕੌਣ? ਇਹ ਕਰਦੇ ਇਹਨਾਂ ਨਾਲ
they're coercing them, they're controlling their minds, they're taking control of their time. Lot more than you are. ਤੁਸੀਂ 2 ਮਿੰਟ ਗੱਲ ਕਰਦੇ ਕਿੱਦਾਂ ਪੜ੍ਹਾਈ ਪੜ੍ਹ ਲਓ, ਉਹ ਫੋਨ ਤੇ ਲੈਪਟਾਪ ਤੇ ਗੱਲਾਂ ਕਰੀ ਜਾਂਦੇ ਇਹਨਾਂ ਨਾਲ। ਤੁਸੀਂ ਧਿਆਨ ਪੂਰੀ ਰੱਖੋ, ਪਲੀਜ਼ ਫੋਕਸ on your families and your children. Next slide please. ਇਹ ਕੋਈ ਨਵੀਂ ਚੀਜ਼ ਨਹੀਂ। next slide. Look, 1960s ਆਪਾਂ ਪੂਰੀ ਰਿਸਰਚ ਕੀਤੀ ਆ ਤਾਂ ਆਪਾਂ ਰਿਪੋਰਟ ਵੀ ਇੱਥੇ ਬਣਾਇਆ ਆ ਸਰਕਾਰ ਨੂੰ ਵੀ ਫੜਾਇਆ ਆ। 1960s ਜਦੋਂ ਸਾਡੇ ਪਰਿਵਾਰ ਪਹਿਲਾਂ ਆਇਆ UK 'ਚ ਇੱਦਾਂ ਦੇ ਗੱਲਾਂ ਹੁੰਦੇ ਆਦੇ ਆਰਟੀਕਲ ਨਿਕਲੇ ਆ। We've got articles from the 1960s where Sikh girls were targeted. Go to the next slide. 60s again, are the riot in Bradford over a Sikh girl. Next slide. 70s. Next slide. 80s. Dekh lo, share chia, Slough, Huddersfield, everywhere. All the way up to the 80s. Keep going. Keep going. Everywhere. Are they? Go back there. Go back. Shaheed Bhai Gurcharan Singh Federation, the Walsall branch. He was the federation of the Walsall branch. ਨਾਲੇ ਖਾਲਿਸਤਾਨ ਦਾ ਪ੍ਰਚਾਰ ਕਰਦੇ ਸੀ, ਨਾਲੇ ਇੱਥੇ ਧੀ ਭੈਣ ਦੀ ਇੱਜ਼ਤ ਦਾ ਵੀ ਮਾਮਲੇ 'ਚ ਪੂਰੀ ਇਹਨੇ ਸਾਥ ਦਿੱਤੀ ਵੋਲਸੋ ਦੇ ਵਿੱਚ। ਨੈਕਸਟ ਸਲਾਈਡ। 90s ਆ ਕੋਵੈਂਟਰੀ ਲੱਗ ਗਈ ਆ religious 10 men ਇੱਥੇ ਲਿਖਿਆ ਆ 10 men from Birmingham, Alan Rock drove all the way to Coventry College to forcefully with weapons convert Sikh girls. This is what the judge said. ਤੁਹਾਡੇ ਸਾਹਮਣੇ ਆ ਇਹ ਤਾਂ 90s। Go on, next one. Next one. ਇੱਥੇ ਲੈਸਟਰ ਮੁਗਲ ਦਰਬਾਰ ਇੱਥੇ ਹੋਇਆ, ਰੈਸਟੋਰੈਂਟ ਦਾ ਖਲਾਰਾ ਜਿਹੜਾ ਪਾਇਆ ਸੀ, ਤੇ ਸਾਡੇ ਸਿੰਘ ਜੇਲ੍ਹ ਜਾਈ ਜਾਂਦੇ। ਇਹ ਨਵੀਂ ਨਹੀਂ ਚੀਜ਼, ਸਾਡੇ ਸਿੰਘ ਪੁਰਾਣੇ ਦਿਨਾਂ 'ਚ ਵੀ ਜੇਲ੍ਹ ਜਾਂਦੇ ਸੀ, ਸਾਡੇ ਪਰਿਵਾਰ ਵੀ ਜੇਲ੍ਹ ਜਾਂਦੇ ਆ। Our brothers, we lost twice. ਆਪਾਂ 2 ਬੜੀ ਹਾਰੇ ਕਮਿਊਨਿਟੀ 'ਚ। ਇੱਕ ਸਾਡੇ ਮਾਂ ਭੈਣ 30 ਲੈ ਗਏ, ਦੂਜੇ ਸਾਡੇ ਭਰਾ ਜਿਹੜੇ ਪੂਰੇ ਕੰਮ ਕਰਦੇ ਸੀ, ਜੇ ਪੜ੍ਹਦੇ ਸੀ। Impeccable records, studying hard, focused on their careers and work. And this happens in their house. ਫਿਰ ਕੀ ਹੁੰਦਾ? They react. ਪੁਲਿਸ ਨੂੰ ਦੱਸਦੇ, ਪੁਲਿਸ ਕੁਛ ਕਰਦੇ ਨਹੀਂ, ਸੋਸ਼ਲ ਸਰਵਿਸ ਨੂੰ ਦੱਸਦੇ, ਉਹ ਨਹੀਂ ਕੁਛ ਕਰਦੇ, ਫਿਰ ਰਿਐਕਸ਼ਨ ਨਹੀਂ ਹੋਣਾ। We lost twice. ਨਾਲੇ ਮਾਂ ਭੈਣ ਧੀ ਲੈ ਗਏ, ਨਾਲੇ ਸਾਡੇ ਸਿੰਘ ਜੇਲ੍ਹ ਜਾਂਦੇ ਆ। 2 ਵਾਰੀ ਆਪਾਂ ਹਾਰ ਗਏ। ਪਰਿਵਾਰ ਤੋੜੀ ਜਾਂਦੇ ਆ, ਇੱਕ ਪਾਸੇ ਭੈਣ ਨੂੰ ਲੈ ਜਾਂਦੇ ਆ, ਦੂਜੇ ਪਾਸੇ ਭਰਾ ਜੇਲ੍ਹ ਜਾਂਦਾ, ਉਹੀ ਕੰਮ ਲੈ ਪ੍ਰੋਟੈਕਟ ਕਰਨ। ਬੱਚੇ ਕਿੱਥੇ ਰਹਿ ਗਏ? ਤੁਸੀਂ UK ਆਏ ਬੈਟਰ ਕਰਨ। You've come to the UK to benefit and better your families, but we're stuck in them same muscle. Just because it hasn't happened in your house doesn't mean it's not going to happen. You shouldn't. The first, ਜਿਹੜੇ ਆਪਾਂ ਸਿੱਖੀ ਤੌਰ ਤੇ ਦੇਖੀਏ, ਪਹਿਲਾ ਪੰਜ ਪਿਆਰਾ ਭਾਈ ਦਇਆ ਸਿੰਘ ਸੀ। ਦਇਆ means compassion. ਜੇ ਆਪਾਂ ਇੰਨਾ ਨਹੀਂ ਦਇਆ ਦਿਖਾ ਸਕਦੇ ਪਰਿਵਾਰਾਂ ਨੂੰ, ਫਿਰ ਆਪਾਂ ਕਿਹੜੀ ਸਿੱਖੀ ਆਪਾਂ ਜੀਵਨ 'ਚ ਆਪਾਂ ਪਾਉਂਦੇ ਆ? What are we living as good Sikhs for? Next one. ਪਹਿਲਾਂ ਕਹਿੰਦੇ ਸੀ ਸਕੂਲਾਂ ਦੇ ਬਾਹਰ ਹੁੰਦਾ, ਕਾਲਜਾਂ 'ਚ ਹੁੰਦਾ, ਯੂਨੀਵਰਸਿਟੀ। ਆਹ ਦੇਖੋ ਗੁਰਦੁਆਰੇ ਦੇ ਖਾ ਪਕਸ਼ ਵੀ ਹੁੰਦਾ ਹੀ ਆ। ਇਹ ਫੜ ਚੁੱਕੇ। They got caught in a Guru Nanak Prakash Gurdwara in Coventry. Local gang members, these 2 Pakistani boys, got caught in the car park of the Gurdwara, harassing Sikh girls in the Gurdwara car park. ਦੇਖ ਲਓ everywhere. Next one. ਆਹ ਦੇਖ ਆਪਾਂ ਸਾਹਮਣੇ ਰੱਖੇ। ਆਪਾਂ we've took over 2 devices and ਇਹ 2 ਫੜੇ ਗਏ। ਬੱਚਿਆਂ ਨੂੰ ਮਿਲਣਾ ਹੈ, ਝੂਠ ਬੋਲਦੇ ਸੀ। ਪਹਿਲਾਂ ਦੱਸਦੇ ਸੀ ਉਹਨਾਂ ਨੂੰ ਫੋਨ ਤੇ ਆਪਾਂ ਤੁਹਾਡੇ ਹਾਣਦੇ ਆ, ਇੰਟਰਨੈਟ ਤੇ ਗੱਲਾਂ ਕਰਦੇ, ਤਾਂ ਆਣ ਕੇ ਆਪੇ 3 ਜਣ, ਇੱਕ ਦੇ 3 ਬੱਚੀਆਂ ਸੀ, ਦੂਜੇ ਦੇ 2 ਸੀ। same age as the girls they came to meet, ਉਹੀ ਉਮਰ ਦੇ। ਝੂਠੇ ਨਾ। That's the problem. We don't know who we're talking to. ਕਿੰਨਾ ਗੱਲ ਕਰਦੇ ਇੰਟਰਨੈਟ ਤੇ। That's they could ਉਹਦੇ ਸਿੱਖਾਂ ਦਾ ਫੋਟੋ ਲਾ ਸਕਦੇ ਆ, ਉੱਦਾਂ ਆਪਣਾ ਨਾਂ ਵੀ ਬਦਲ ਸਕਦੇ ਆ। From Naveed, they changed their names to Nav. ਫਿਰ ਤੁਹਾਡੇ ਭਲਾਵੇਂ ਕੋਈ ਸਿੱਖ ਮੁੰਡਾ ਹੋਣਾ। ਤੁਸੀਂ ਨਾ ਗੱਲਾਂ ਕਰੋ। If you don't know them, ਜੇ ਫੈਮਿਲੀ ਨਹੀਂ, ਤੁਸੀਂ ਨਾ ਕਰੋ। Protect yourself, safe ਰੱਖੋ। ਮਾਂ ਪਿਓ ਨੂੰ ਬੇਨਤੀ ਆ, ਤੁਸੀਂ ਬੱਚਿਆਂ ਨੂੰ ਦੇਖੋ ਕਿੰਨੇ ਫਾਲੋਅਰ ਆ ਇੰਟਰਨੈਟ ਤੇ। Make sure you know who's following them. Next slide. Next one. ਆਹ ਦੇਖ। Now go back. ਆਪਾਂ BBC ਜਿੱਥੇ ਆਪਾਂ ਗੁਰੂ ਦੇ ਸਟੇਜ ਤੇ ਸੱਚ ਬੋਲਦੇ, ਆਪਾਂ ਉੱਥੇ BBC ਤੇ ਵੀ ਉਹੀ ਗੱਲਾਂ। ਸਾਨੂੰ ਕੋਈ ਡਰ ਨਹੀਂ, ਆਪਾਂ ਸਰਕਾਰ ਨੂੰ ਪੂਰਾ ਦੱਸਿਆ ਹੈ ਕੀ ਹੁੰਦਾ ਆ।
एंड तुसी आप देख सकते हैं डॉक्यूमेंट साडे यूट्यूब के चैनल ते इट्स ऑन आवर यूट्यूब चैनल यू कैन सी फॉर योरसेल्व्स द एफर्ट साडे सेवा मैं तो बोलदा इत्थे सेवादार हो आपां कल्ला लेस्टर दा केस देखिए कई टीम आपां रखे इत्थे ਜਿਹੜੇ ਦੇਖਦੇ ਆ ਜਿਹੜੇ ਮੁਸਲਮਾਨ ਉਹਨਾਂ ਨੇ ਕੀ ਕੀਤਾ ਇਸ ਕੇਸ ਦੇ ਵਿੱਚ ਕਈਆਂ ਨੂੰ ਨਾ ਰੱਖੇ ਜਿਹੜੇ ਗੁਰਦੁਆਰੇ ਦੇ ਸਾਰੇ ਗੁਰਦੁਆਰੇ ਦੇ ਕਮੇਟੀਆਂ ਨਾਲ ਸੰਜੋਗ ਆ ਨਾਲੇ ਉਹਨਾਂ ਨੂੰ ਇਹ ਮਸਲਿਆਂ ਦਾ ਪਤਾ ਉਹ ਵੀ ਨਾਲ ਰੱਖਣੇ ਪੈਂਦੇ ਆ ਤੇ ਦੂਸਰੇ ਫਿਰ ਆਪਾਂ ਪਰਿਵਾਰ ਨੂੰ ਸਮਝਾਉਣਾ ਪੈਂਦਾ ਆ ਦੂਸਰੇ ਆਪਾਂ ਸੰਗਤ ਨੂੰ ਦੱਸਣਾ ਪੈਣਾ ਕਾਫੀ ਮਿਹਨਤ ਲੱਗਦੀ ਹੈ ਇੱਕ ਕੇਸ ਤੇ ਬਹੁਤ ਮਿਹਨਤ ਲੱਗਦੀ ਆ 11 ਦਿਨ ਹੋ ਗਏ ਮੈਂ ਲੈਸਟਰ ਆਏ 11 दिन 11 days I've been back and forth on the ground here 2-3 ਨੌਜਵਾਨਾਂ ਦਾ ਫੋਨ ਆਇਆ ਤੇ 1-2 ਸਿਆਣਿਆਂ ਦਾ ਤੁਸੀਂ ਸੁੱਤੇ ਤੁਹਾਡੇ ਸ਼ਹਿਰ 'ਚ ਆ ਇੱਕ ਵਾਰੀ ਨਹੀਂ ਹੋਇਆ ਹੋ ਹੀ ਜਾਂਦਾ I just can't believe the silence and when we look at the legal terms of these ਕਹਿੰਦੇ sexual exploitation ਹੁੰਦਾ ਇੱਕ financial exploitation ਹੁੰਦਾ ਇੱਕ religious exploitation ਉਹ ਸਾਡੇ ਤੇ ਪੁੱਠੇ ਪਾਉਂਦੇ ਧਰਮਾਂ ਦੇ दूसरे धर्म हिंदू होन जे गोरे होन साडे ते रिपोर्ट निकलदी है ब्लूम रिव्यू धर्म वास्ते साडे ते कितों होर धर्म दे साडे बच्चियां नूं करदे ओ फिर कोई सेफगार्ड नहीं एंड दिस इज़ वेयर वी ऑलवेज पटाके पैंदे पुलिस ना कर उन्हां नूं समझ नहीं आउंदी साडे जिहड़े मसले आ इट्स रिलीजियस एक्सप्लोइटेशन they're coercing them and when they go into care the halat and the problems that we face is horrendous. But when they come back, they tell us, ਜਦੋਂ ਵਾਪਸ ਆਉਂਦੀ ਆਇਆ ਉਹ ਦੱਸਦੀ ਆ ਕਹਾਣੀਆਂ ਤਾਂ ਆਪਾਂ ਸਟੇਜ ਤੇ ਕਹਿ ਸਕਦੇ ਇਹ ਹੁੰਦਾ ਆ ਤਾਂ ਆਪਾਂ ਪ੍ਰੋਟੈਕਟਿਵ ਆ that's why we speak because we know what happens. Next one ਆ ਦੇਖੋ ਬੱਚੀ ਦਾ ਇੰਨਾ ਇਹ ਜਿਹੜਾ ਏਰੀਆ ਰਿਹਾ ਕਾਫੀ ਘੱਟ ਸਿੱਖ ਆ ਉਸ ਏਰੀਆ 'ਚ there's very few Sikhs in this area very few Sikhs ਆ ਵੀਡੀਓ ਦੇਖੋ just play that video. Make sure the sound don't go on though, please. ਆ ਦੇਖੋ ਗੈਂਗ ਕਿੰਨਾ ਜ਼ੋਰ ਪਾਉਂਦੇ ਲੜਕੀਆਂ ਨੂੰ ਘਰੋਂ ਕੱਢਣ ਇਹ ਤਾਂ ਇਹਨਾਂ ਦਾ ਗੱਡੀਆਂ ਨੂੰ ਅੱਗ ਲਾਉਂਦੇ ਸੀ ਕਾਰਾਂ ਨੂੰ ਵੀ ਬਿੰਡੇ ਭੰਨਦੇ ਸੀ ਪ੍ਰੈਸ਼ਰ ਪਾਉਣ ਕਿਦੋਂ ਕੋਈ ਕੇਸ ਪਾਉਣ ਲੱਗ ਪੈਂਦਾ ਇਹਨਾਂ ਤੇ ਕਿੱਦਾਂ ਇਸ ਪਰਿਵਾਰ ਨੇ ਕੀਤਾ look at that 77 crime reference numbers 77 ਬੜੀ ਇਹਨਾਂ ਨੇ ਪੂਰੀ ਰਿਪੋਰਟ ਪੁਲਿਸ ਨੂੰ ਦਿੱਤੀ ਆ ਕੀ ਹੁੰਦਾ ਇਹਨੇ ਬੱਚੀ ਨੂੰ ਕਿੱਦਾਂ ਸਾਡੇ ਘਰ ਨੂੰ ਅਟੈਕ ਕਰਦੇ ਆ ਜਦੋਂ ਉਹਨਾਂ ਤੇ ਪ੍ਰੈਸ਼ਰ ਪੈਂਦਾ ਫਿਰ ਉਹ ਘਰ ਆਣ ਕੇ ਹੋਰ ਪ੍ਰੈਸ਼ਰ ਪਾਉਂਦੇ ਆ ਤੁਸੀਂ ਇਕੱਲੇ ਰਹਿ ਗਏ ਸੋ ਆਪਾਂ ਇਸ ਕੇਸ ਦੇ ਵਿੱਚ ਆਇਆ ਵੀ ਕੇਮ ਇਨ ਦਿਸ ਕੇਸ ਆਪਾਂ ਆਉਣਾ ਪਿਆ ਮੁਸਲਮਾਨਾਂ ਤੇ ਪ੍ਰੈਸ਼ਰ ਪਾਉਣਾ ਪਿਆ ਗਰਾਊਂਡ ਤੇ ਪੁਲਿਸ ਤੇ ਵੀ ਕੇਸ 2 ਬੰਦੇ ਹਨ ਕਿਦੋਂ ਇਹ 2 ਸਾਲ ਜਿਹੜੀ ਕੁੜੀ ਸੀ that 2 years this girl didn't leave her bedroom ਚ ਆਪੇ ਰਹੀ every night ਰਾਤ ਨੂੰ ਦੇਖਦੀ ਸੀ ਬਿੰਡੇ ਬਾਹਰ ਕੀ ਹੋਣਾ ਹੁਣ every night she lived in fear in her bedroom and when you sit in that house when I first went in that house I was shocked the state she was in 2 years 77 crime reference numbers they terrorized this family put that much pressure that they wanted control of that girl anyway cut a long story short we had to put pressure on the gang which we did then legally the family took on cases 2 of the perpetrators in this gang were convicted jail ਗਏ 2 ਜਾਣੇ out of this gang ਕਿਉਂ ਕਰਕੇ support ਮਿਲੀ ਪਰਿਵਾਰ ਨੂੰ but where were the locals this is the problem there has to be people locally understanding this and being proactive next slide please play that first video ਆ ਦੇਖ ਲਓ ਇੱਕ ਕੁੜੀ ਟ੍ਰੈਫਿਕ ਕੀਤੀ ਸੀ ਮਿਡਲੈਂਡਸ ਤੋਂ ਲੰਡਨ ਨੂੰ ਆਪਾਂ ਪਹੁੰਚੇ ਪਤਾ ਕੀ ਜਿਹੜਾ ਉਹ ਘਰ ਦੇ ਵਿੱਚ ਸੀ ਤਾਂ ਆਪਾਂ ਘਰ ਪਹਿਲਾਂ ਪਹੁੰਚ ਕੇ ਸੀ ਪੁਲਿਸ ਤੋਂ ਤਾਂ you know the perpetrators this is how weak they are when things land at your house they ring the police they ਕਹਿੰਦੇ ਕੋਈ ਗੱਲ ਨਹੀਂ ਆ ਬਾਹਰ ਮੇਰੇ ਕੋਲ ਕੋਈ ਗੱਲ ਨਹੀਂ ਸੀ ਨਾ ਕੋਈ ਹੋਰ ਨੌਜਵਾਨਾਂ ਕੋਲ ਪੁੱਠਾ ਕੇਸ ਪਾਇਆ ਸਾਤੇ ਸਾਰੇ ਸਿੰਘ ਬਾਹਰ ਸੀ ਪੁਲਿਸ ਆਏ armed response turned up at us pointing red dots at us that's the dangers we put ourselves in this is in East London ਤਾਂ ਇੱਕ ਸਿੰਘ ਦਾ ਛੋਟਾ ਕਿਰਪਾਨ ਸੀ ਉਹਨੂੰ ਅਰੈਸਟ ਕੀਤਾ ਗਿਆ ਬਾਅਦ ਚੋਂ ਕੇਸ ਬੰਦ ਹੋ ਗਿਆ ਛੱਡਤਾ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿਰਪਾਨ ਸੀ this is the extent the perpetrators when they do get you they're weak when things land at their houses go on next slide the next one next these are ਜਦੋਂ ਪੁਰਾਣੇ ਦਿਨਾਂ 'ਚ ਹੁੰਦਾ ਸੀ 1970s 1980s
ਇਹ ਤਰੀਕੇ ਵਰਤਦੇ ਸੀ। These are the methods and patterns that were used. These little kebab shops and chicken shops, they used to park their ਗੱਡੀ outside the school, ਸ਼ਰਾਬ ਨਸ਼ੇ ਚੱਲਦੇ ਸੀ, ਟੈਕਸੀ ਆ ਹੁੰਦਾ ਸੀ, ਭੰਗੜਾ day timers, ਇੱਥੇ ਸਾਰਾ ਜ਼ਿਆਦਾ ਸੀ in the 90s, 70s, 80s and 90s. Next slide. ਹੁਣ ਦੇਖੀਏ ਸਕੂਲ ਦੇ ਬਾਹਰ ਨਹੀਂ ਖੜੇ, ਉਹਨਾਂ ਦੇ ਰਿਸ਼ਤੇਦਾਰ ਤੁਹਾਡੇ ਬੱਚਿਆਂ ਦੇ ਨਾਲ ਹੀ ਬੈਠੇ ਆ ਕਲਾਸ 'ਚ। ਸੋਸ਼ਲ ਮੀਡੀਆ ਉਹੀ ਦੇਖਿਆ on the third slide, phone shop ਉਹੀ ਹੋਇਆ ਕਾਰਡਿਫ ਦੇ ਵਿੱਚ phone shop। ਮੈਂ ਬੇਨਤੀ ਕਰਦਾ, if there's a problem with your phone, ਜਿਹੜੇ ਇੱਧਰ ਦੇ ਸ਼ਾਪਾਂ 'ਚ ਨਾ ਜਾਓ, ਜਿਹੜੇ ਤੁਹਾਡੇ ਬ੍ਰਾਂਡ ਆ ਐਪਲ ਜਾਂ ਸੈਮਸੰਗ, ਉਹਨਾਂ ਨੂੰ ਫੋਨ ਭੇਜੋ ਪਲੀਜ਼। ਤੁਹਾਨੂੰ ਕੀ ਪਤਾ ਕੌਣ ਆ behind the till, ਜੋ ਮਰਜੀ ਸਭ ਕੁਛ ਤੁਸੀਂ ਫੋਨ ਤੇ ਰੱਖਿਆ, everything's on your phone, don't pass it over to these people, ਟਰਸਟ ਨਾ ਕਰੋ, ਯਕੀਨ ਨਾ ਕਰੋ ਪਲੀਜ਼, ਬੇਨਤੀ ਆ। ਜਿਹੜੇ ਨਵੇਂ ਤਰੀਕੇ ਪਿਛਲੇ ਦਿਨਾਂ 'ਚ ਉਹ ਪੁਰਾਣੇ ਦਿਨਾਂ 'ਚ ਚਿਕਨ ਸ਼ਾਪ ਤੇ ਕਬਾਬ ਸ਼ਾਪ 'ਚ ਟੁੱਟੇ ਮੁੱਟੇ ਸੀ, ਹੁਣ ਦੇਖੋ these nice lovely dessert bars, shisha bars, very welcoming, ਖਾਣਾ ਪੀਣਾ, ਸਾਰਾ ਪਰਿਵਾਰ ਆ ਜੋ ਰੋਟੀ ਖਾਓ। ਸਾਡੇ ਲਈ ਤਾਂ ਹਲਾਲ ਮਨਾ ਆ, ਤਾਂ ਆਪਾਂ ਜਾ ਕੇ ਉੱਥੇ ਖਾਂਦੇ ਆ, ਸੋਚ ਲਓ। ਨੈਕਸਟ ਸਲਾਈਡ ਪਲੀਜ਼। ਯੂਨੀਵਰਸਿਟੀਜ਼ ਤੁਹਾਨੂੰ ਪਤਾ ਕਿੰਨਾ ਕੁਛ ਹੁੰਦਾ, ਡੇਟ ਰੇਪ, ਇੰਨਾ ਕੁਛ ਹੁੰਦਾ ਆਪਣੇ ਬੱਚਿਆਂ। if you're going to college and university, honestly, please protect yourselves, make sure you understand these issues before you go. And the brothers, if you go to university or you know these types of people, don't hang around with them, because ohi sangat naal if you start hanging around with that sangat, je tusi ohi sangat naal ralde, ohi kam karne a, it's a zero tolerance. If one of ours does it, it's a zero tolerance as well, kar nahi dena। ਇੱਥੇ ਵੀ ਹੋਇਆ, ਆਪਾਂ ਵੀ ਅਰੈਸਟ ਹੋਏ ਇਹੀ ਕੰਮਾਂ 'ਚ, ਸਾਨੂੰ ਕੋਈ ਡਰ ਨਹੀਂ। ਨੈਕਸਟ ਸਲਾਈਡ। what are your kids listening to, what are they listening to? ਆ ਦੇਖੋ ਇਹੀ ਗਾਉਂਦੇ ਆ, these are all on the Asian music industry। ਕਿਹੜੇ ਗੱਲਾਂ ਕਰਦੇ ਆ, what are they singing about? ਤੁਹਾਡੇ ਬੱਚੇ ਸੁਣਦੇ ਆ, what are they singing about drugs, crack, heroin, Pakistan, where's all these gangs who are singing these songs? All of these are drug lords, drug gangs। ਇਹਨਾਂ ਕੋਲ ਖੁੱਲਾ ਪੈਸਾ ਰੋਡਾਂ ਤੇ, ਤਾਂ ਇਹਨਾਂ ਦੇ ਬੱਚੇ ਉਹੀ ਸਕੂਲਾਂ 'ਚ ਜਾਂਦੇ ਆ। their kids, their nieces, nephews go to the same schools as your children, and they're putting these songs on, influencing your children. This is what we're up against. What do they sing about? ਆਪਾਂ ਦੇਖੀਏ in the UK ਸਭ ਤੋਂ ਵੱਡਾ £1 billion ਇੰਡਸਟਰੀ ਹੈਰੋਇਨ ਦਾ ਆ, ਤਾਂ ਇਹ ਸਾਰੇ ਵੇਚਦੇ ਆ। ਕਿੱਥੋਂ ਆਉਂਦਾ? ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ, ਟਰਕੀ ਤੋਂ। So the street gangs who are doing this grooming, who are controlling it, are the ones at the top selling the drugs. That's what we're up against. Next slide, please. Next slide. Next slide. Next slide. Go back a slide. ਇਕੱਲੇ ਸਾਡੇ ਬੱਚਿਆਂ ਨੂੰ ਨਹੀਂ ਹੁੰਦਾ, ਸਾਰਿਆਂ ਨੂੰ ਹੁੰਦਾ, ਆਪਾਂ ਉਹਨਾਂ ਦੀ ਵੀ ਮਦਦ ਕਰਦੇ ਆ, ਤੁਸੀਂ ਦੇਖ ਸਕਦੇ ਆ। We support those who have been in those issues as well from other communities. But these ਜਿਹੜੇ ਮਸਲੇ ਸਾਡੇ ਆ, we are targeted slightly different। ਕਿੱਦਾਂ ਮੈਂ ਦੱਸਿਆ ਅੱਜ, we have been targeted different, and ਸਾਰਿਆਂ ਨੂੰ ਧਿਆਨ ਦੇਣਾ ਪੈਣਾ। Before we end, ਕੈਮ ਸਿੰਘ ਤੁਸੀਂ 2 ਮਿੰਟ ਲਾ ਲਓ ਇੱਥੇ ਪਲੀਜ਼। ਤੁਸੀਂ ਬਹੁਤ ਮਿਹਨਤ ਕੀਤੀ 20 ਸਾਲ ਤੋਂ, ਤੁਸੀਂ ਆ ਜਾਓ ਅੱਗੇ ਪਲੀਜ਼, 2 ਮਿੰਟ ਕਰਕੇ ਆਪਾਂ ਫਤਿਹ ਬੁਲਾਈਏ। ਪਰ ਜਿਹੜਾ ਇੱਕ ਬੇਨਤੀ ਆ, ਜਿਹੜੀ ਪਰਿਵਾਰ ਇੱਥੇ who it's happening to, ਜਿਹਨੂੰ ਹੁੰਦੀ ਆ, ਤੁਸੀਂ ਨਾਲ ਸਾਥ ਦਿਓ। ਜਿਹੜੇ ਅਥਾਰਟੀਜ਼ ਆ, ਸੋਸ਼ਲ ਸਰਵਿਸਿਜ਼, ਪੁਲਿਸ, ਉਹਨਾਂ ਨੂੰ ਵੀ ਪਤਾ ਲੱਗੇ ਸਾਰੇ ਇੱਥੇ ਕਮਿਊਨਿਟੀ ਨਾਲ ਆ। ਇਹਨਾਂ ਦਾ ਇਕੱਲਿਆਂ ਦਾ ਨਹੀਂ ਮਸਲਾ, ਇਹ ਸਾਰਿਆਂ ਦਾ ਆ। ਕੈਮ ਵੀ ਨਾਲ ਬੈਠਾ ਪਰਿਵਾਰ ਦੇ ਮੇਰੇ ਕੱਲ੍ਹ, ਤਾਂ ਇਹਨੂੰ 1-2 ਲਫ਼ਜ਼ ਪਰਿਵਾਰ ਵੱਲੋਂ ਵੀ ਦੱਸੋ, ਆ ਤਾਂ ਆਪਣੇ ਵੱਲੋਂ ਵੀ ਪਲੀਜ਼। ਥੈਂਕ ਯੂ। ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ, ਜਾਣ ਤੋਂ ਪਹਿਲਾਂ ਪਲੀਜ਼ ਕੈਮ ਨੂੰ ਸੁਣ ਲਿਓ, ਜਾਣ ਤੋਂ ਪਹਿਲਾਂ ਮੈਗਜ਼ੀਨ ਪਿੱਛੇ ਆ, ਸਾਰਿਆਂ ਨੇ ਚੱਕਣੇ ਆ। ਸਾਰੇ ਬੱਚਿਆਂ ਨੂੰ ਜ਼ਿਆਦਾ ਲੋੜ ਆ, ਉੱਥੇ ਸੌਕ ਮੈਗਜ਼ੀਨ ਆ, ਸਾਰੇ ਚੱਕਿਓ ਪਲੀਜ਼। ਟੇਕ ਅ ਮੈਗਜ਼ੀਨ, they're distributed free, we produce them free, they will help put some resources in your family so you can read and understand some of these issues. ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਇੱਦਾਂ ਦੇ ਨੌਜਵਾਨ ਸਾਡੇ ਕੋਲ ਹੈਗੇ ਆ, ਦੀਪਾ ਸਿੰਘ ਵਰਗੇ, ਇਹਦੀ ਟੀਮ ਵਰਗੇ। ਸਤਿ ਸ੍ਰੀ ਅਕਾਲ। ਵੀ ਸੱਚ ਮੰਨਿਓ, ਅਸੀਂ 99 ਦੇ ਇਹ ਕੰਮਾਂ 'ਚ ਤੁਰੇ ਹੋਏ ਹਾਂ। 1999 ਦੇ ਅਸੀਂ ਤੁਰੇ ਹੋਏ ਹਾਂ ਕੰਮਾਂ ਦੇ ਵਿੱਚ, ਅਤੇ ਅੱਜ ਤੱਕ ਜਿੰਨਾ ਬਦਲਾਅ ਆਉਣਾ ਚਾਹੀਦਾ ਸੀ ਆਇਆ ਨਹੀਂ ਹੈਗਾ। ਇਹ ਸੱਚ ਗੱਲ ਆ। ਅਤੇ ਜਿੱਥੇ ਅਸੀਂ ਇਹ ਨੌਜਵਾਨ ਇੱਦਾਂ ਦੇ ਹੈਗੇ, ਮਾਲਕ ਕਿਰਪਾ ਭੇਜਦੇ ਆ,
ਉੱਥੇ ਸਾਡਾ ਵੀ ਫਰਜ਼ ਬਣਦਾ ਨਾ ਫਿਰ ਕਿ ਅਸੀਂ ਵੀ ਕੁਛ ਕਰੀਏ, ਇਹਨਾਂ ਦਾ ਨਾਲ ਸਾਥ ਦਈਏ। ਇਹਨੇ ਤੁਹਾਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਆਪਣੇ ਲਫ਼ਜ਼ਾਂ ਦੇ ਵਿੱਚ ਤੁਹਾਨੂੰ ਸਮਝਾ ਦਿੱਤਾ ਕਿ ਜਿੱਥੇ ਇੱਥੇ ਦਾ ਕਾਨੂੰਨ ਆ ਉਹਨੂੰ ਕਿੱਦਾਂ ਇਹ ਵਰਤ ਰਹੇ ਆ ਸਾਡੇ ਹੀ ਖਿਲਾਫ, ਸਾਡੀਆਂ ਬੱਚੇ ਦੇ ਖਿਲਾਫ, ਸਾਡੇ ਬੱਚਿਆਂ ਦੇ ਖਿਲਾਫ। ਪਰ ਸਾਡੀ, ਮੈਂ ਇਹ ਟੀਵੀ 'ਤੇ ਵੀ ਇਹ ਗੱਲ ਕਹਿੰਦਾ ਹੁੰਦਾ, ਮੈਂ ਆਪ ਵੀ ਹੁਣ ਸੰਗਤ ਮਹਾਰਾਜ ਦੀ ਹਜ਼ੂਰੀ 'ਚ ਵੀ ਇਹ ਕਹਿੰਦਾ ਕਿ ਸਾਡੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਦਾ ਕੋਈ ਫਾਇਦਾ ਨਹੀਂ, ਜੋ ਕਮਿਊਨਿਟੀ ਦਾ ਫਾਇਦਾ ਨਹੀਂ ਉਹਨਾਂ ਨੂੰ ਉਠਾਉਣਾ ਹੈਗਾ ਕਿ ਉਹ ਉਸ ਕਮਿਊਨਿਟੀ ਵਾਸਤੇ ਕੁਛ ਕਰਨ। ਸਾਡੀ ਮਾਇਆ ਦਾ ਕੋਈ ਫਾਇਦਾ ਨਹੀਂ, ਜੇ ਸਾਡੀਆਂ ਬੱਚੀਆਂ, ਸਾਡੇ ਬੱਚੇ ਸਾਡੇ ਘਰੋਂ ਚਲੇ ਗਏ, ਕੀ ਫਾਇਦਾ ਉਹ ਮਾਇਆ ਦਾ? ਕੋਈ ਫਾਇਦਾ ਨਹੀਂ। ਸੋ ਸਾਡਾ ਬੇਨਤੀ ਹੱਥ ਜੋੜ ਕੇ, ਮੈਂ ਤਾਂ ਉੱਦਾਂ ਹੀ ਆਇਆ ਸੀ ਸਪੋਰਟ ਕਰਨ ਵਾਸਤੇ, ਸਿੱਖ ਚੈਨਲ ਅਸੀਂ ਕਵਰ ਕਰ ਰਹੇ ਸੀਗੇ। ਸਾਡਾ ਫਰਜ਼ ਬਣਦਾ ਕਿ ਜਿਹੜੇ ਨੌਜਵਾਨ ਕੁਛ ਕੰਮ ਕਰਦੇ ਆ ਨਾ, ਜਦੋਂ ਉਹ ਆਖਣ, ਸਾਡਾ ਫਰਜ਼ ਬਣਦਾ ਕਿ ਅਸੀਂ ਸਪੋਰਟ ਕਰੀਏ। ਸੋ ਮੈਂ ਇੱਥੇ ਦੇ ਗੁਰਦੁਆਰੇ ਸਾਹਿਬਾਨ ਦਾ, ਇੱਥੇ ਦੇ ਜਿਹੜੇ ਸਾਰੇ ਗੁਰਦੁਆਰੇ ਜਿਨ੍ਹਾਂ ਨੇ ਸਾਥ ਦਿੱਤਾ, ਕਮਿਊਨਿਟੀ ਦਾ, ਮੈਂ ਕਹੂੰਗਾ ਬੇਨਤੀ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਨਹੀਂ ਕਿ ਸਿਰਫ ਇੱਕ ਲੈਕਚਰ ਸੁਣ ਲਿਆ ਬਸ, ਇਹਦੇ ਹੱਲ ਵੀ ਲੱਭਣੇ ਨੇ। ਇਹਦੇ ਸਲੂਸ਼ਨ ਕੀ ਆ, ਕਿੱਦਾਂ ਅਸੀਂ ਕਰਨਾ ਹੈਗਾ, ਕੀ ਦੇਖਣਾ ਹੈਗਾ, ਇਹ ਵੀ ਤੁਹਾਨੂੰ ਕਰਨਾ ਪੈਣਾ ਇਹ ਕੰਮ। ਕਿ ਇਹ ਨਹੀਂ ਕਿ ਇੱਥੇ ਸਿਰਫ 300-400 ਬੰਦਾ ਹੋਵੇ, ਸਾਰੀ ਸਿੱਖ ਕਮਿਊਨਿਟੀ ਸਾਨੂੰ ਜਾਣੂ ਹੋਣਾ ਚਾਹੀਦਾ ਕਿ ਕੀ ਹੋ ਰਿਹਾ। ਹੁਣ ਕਈ ਹੈਗੇ ਜਿਹੜੇ ਨਹੀਂ ਬਚਣਾ ਚਾਹੁੰਦੇ, ਠੀਕ ਆ, ਪਰ ਜਿਹੜੇ ਬਚਣਾ ਚਾਹੁੰਦੇ ਆ ਨਾ, ਉਹ ਤਾਂ ਇਕੱਠੇ ਹੋ ਜਾਓ। ਜਿਹੜੇ ਬਚਣਾ ਚਾਹੁੰਦੇ ਆ ਉਹ ਜੇ ਇਕੱਠੇ ਹੋ ਗਏ, ਮਾਂ ਜ ਆਪੇ ਕਿਰਪਾ ਕਰਨਗੇ। ਸਿੱਖੀ ਦੀਆਂ ਕਲਾਸਾਂ ਲਾਉਣੀਆਂ ਪੈਣੀਆਂ ਵਾ, ਮਾਰਸ਼ਲ ਆਰਟਸ ਦੀ ਕਲਾਸਾਂ ਲਾਉਣੀਆਂ ਪੈਣੀਆਂ ਵਾ, ਇੱਦਾਂ ਦੀਆਂ ਚੀਜ਼ਾਂ ਹਰ ਇੱਕ ਗੁਰਦੁਆਰੇ ਹੋਣੇ ਚਾਹੀਦੀਆਂ ਵਾ। ਸੋ ਜਿਹੜੇ ਕਰ ਰਹੇ ਨੇ, ਧੰਨਵਾਦ ਉਹਨਾਂ ਦਾ, ਜਿਹੜੇ ਕਰ ਰਹੇ ਸ਼ਾਬਾਸ਼ ਉਹਨਾਂ ਨੂੰ। ਉਹਦੇ ਨਾਲ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਆ ਕਿ ਭਾਈ ਰਿਪੋਰਟ ਕਿੱਦਾਂ ਕਰੀਦੀ ਆ। ਸਾਡੀ ਮੀਟਿੰਗ ਦੀਪ ਹੋਣੀ ਤੇ ਆਏ ਸੀਗੇ 2014 ਜਦੋਂ ਤੁਸੀਂ ਆਏ ਹੈਗੇ ਆ, ਸਾਡੀਆਂ ਮੀਟਿੰਗਾਂ ਅਸੀਂ ਨੈਸ਼ਨਲ ਲੈਵਲ 'ਤੇ ਉਦੋਂ ਮੀਟਿੰਗ ਅਸੀਂ ਕਦੋਂ ਕਰਦੇ ਹੁੰਦੇ ਸੀ ਨਾ, ਸਾਨੂੰ ਸਿੱਧੀ ਜੀ ਸਵਾਲ ਪੁੱਛਦੇ ਹੁੰਦੇ ਸੀਗੇ, ਤੁਹਾਡੇ ਕੇਸ ਰਜਿਸਟਰ ਕਿੰਨੇ ਨੇ, ਕੇਸ ਰਜਿਸਟਰ ਕਿੰਨੇ ਨੇ, ਕਿੰਨੀ ਲਿਖਾਈ 'ਚ ਆ। ਹੁਣ ਅਸੀਂ ਉਹਨਾਂ ਨੂੰ ਕਿੱਦਾਂ ਸਮਝਾਈਏ ਕਿ ਭਰਾ ਕਿ ਜਿਹੜੇ ਪਰਿਵਾਰਾਂ ਨਾਲ ਇਹ ਹੱਦ ਬੀਤਦੀ ਆ, ਉਹ ਆਉਣਾ ਨਹੀਂ ਚਾਹੁੰਦੇ ਮੋਹਰੇ, ਉਹ ਕਿੱਦਾਂ ਲੈ ਕੇ ਆਉਣਗੇ ਇਹ ਕਿ ਆਹ ਹੋਈ ਗੱਲ। ਉਹਦੀ ਬੱਚੀ ਦਾ ਗਿਆ ਫਿਊਚਰ ਵੀ ਉਹ ਸੋਚ ਰਹੇ ਆ, ਪਰਿਵਾਰ ਦਾ ਫਿਊਚਰ ਸੋਚ ਰਹੇ ਕਿ ਤੁਸੀਂ ਕਿੱਦਾਂ ਲਾਓਗੇ, ਰਜਿਸਟਰ ਕਰਨਾ। ਅਸੀਂ ਇੱਥੇ ਦੇ ਨੈਸ਼ਨਲ ਜਿਹੜੀ ਬੋਡੀ ਬਣੀਆਂ ਸੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਲਿਸਨ, ਜੇ ਤੁਸੀਂ ਬਣ ਗਏ ਆ, ਤੁਸੀਂ ਕੁਛ ਕਰ ਰਹੇ ਆ, ਤਾਂ ਆਹ ਚੇਤਾ ਰੱਖ ਲਿਓ ਕਿ ਸਾਨੂੰ ਰਿਪੋਰਟ ਕਰਨ ਦਾ ਮੈਕੈਨਿਜ਼ਮ ਬਣਾਉਣਾ ਪੈਣਾ ਇੱਕ, ਕਿ ਆਹ ਕੰਮ ਹੋ ਰਿਹਾ, ਇਹਨੂੰ ਰਜਿਸਟਰ ਵੀ ਹੋਵੇ, ਲੌਗ ਵੀ ਹੋਵੇ, ਕਿ ਉਸ ਹਿਸਾਬ ਦੇ ਨਾਲ ਰੀਸੋਰਸ ਪਾਉਣ। ਇਹਨੇ ਤੁਹਾਨੂੰ ਦੱਸ ਦਿੱਤਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ 1.2 ਮਿਲੀਅਨ ਪਾਉਂਡ ਇਹਨਾਂ ਨੇ ਕੇਸ 'ਤੇ ਵਰਤਿਆ ਸੀਗਾ, ਜਿਹੜਾ ਇੱਥੇ ਲੈਸਟਰ 'ਚ ਹੋਇਆ ਸੀਗਾ 5 ਸਾਲ ਪਹਿਲਾਂ। 1.2 ਮਿਲੀਅਨ ਪਾਉਂਡ। ਉਹ ਤੁਹਾਡੇ ਸਾਹਮਣੇ ਇਹ ਵੀ ਤੁਹਾਨੂੰ ਹੁਣ ਗੱਲ ਦੱਸ ਦਿੱਤੀ ਮਹਾਰਾਜ ਦੀ ਹਜ਼ੂਰੀ, ਹੁਣ ਝੂਠ 'ਤੇ ਬੋਲ ਨਹੀਂ ਸਕਦੇ। ਇਹਨੇ ਤੁਹਾਨੂੰ ਸਾਫ਼ ਦੱਸ ਦਿੱਤਾ ਕਿ ਇਸ ਵੇਲੇ ਕਿੱਥੇ ਅਡੀਕਾ ਪਿਆ ਵਾ, ਕਿ ਪੁਲਿਸ ਕਹਿੰਦੀ ਸਾਡੇ ਕੋਲ ਰਿਸੋਰਸ ਹੈ ਨਹੀਂ ਗਾ ਕਿ ਅਸੀਂ ਸਨੈਪਚੈਟ 'ਤੇ ਇਨਵੈਸਟੀਗੇਟ ਕਰ ਸਕੀਏ, ਰਿਸੋਰਸ ਹੈ ਨਹੀਂ ਗਾ। ਜਦੋਂ ਸਾਡੇ ਮੁੰਡਿਆਂ ਨੂੰ ਰਿਐਕਸ਼ਨ ਕਰਨਾ ਪੈਂਦਾ, ਉਦੋਂ ਰਿਸੋਰਸ ਸਾਰਾ ਕੁਛ ਲੱਭ ਲੈਂਦਾ। ਉਦੋਂ ਸਾਡੀਆਂ ਬੱਚੀਆਂ ਨੂੰ ਬਚਾਉਣਾ ਹੁੰਦਾ ਵਾ, ਇਹਨਾਂ ਦਾ ਕੰਮ ਬਣਦਾ, ਉਦੋਂ ਰਿਸੋਰਸ ਹੈ ਨਹੀਂ। ਸਮਝ ਲੱਗ ਗਈ ਨਾ? ਇੱਥੇ ਕਮਿਊਨਿਟੀ ਦੀ ਪ੍ਰੈਸ਼ਰ ਪੈਣਾ ਪੈਂਦਾ ਕਿ ਇਹ ਕਿੱਦਾਂ ਦੀ ਰਿਸੋਰਸ ਹੈਗਾ ਤੁਹਾਡੇ ਕੋਲ, ਇਹ ਕਿੱਦਾਂ ਨਹੀਂ ਹੋ ਸਕਦੀ। ਇਹ ਤੁਹਾਡੀਆਂ ਗੱਲਾਂ ਜਿਹੜੀਆਂ ਛੋਟੀਆਂ ਗੱਲਾਂ ਤੱਕ ਕਿਉਂ ਨਹੀਂ ਇਹ ਹੋ ਰਹੀਆਂ ਹੈਗੀਆਂ। ਜਿੰਨੀ ਛੇਤੀ ਤੁਸੀਂ ਦਬਾਅ ਪਾਓਗੇ, ਉਨੀ ਛੇਤੀ ਅਸਰ ਪੈਂਦਾ ਵਾ। ਵਾਪਸ ਸਾਰੇ ਆਉਂਦੇ ਹੀ ਹੁੰਦੇ ਮਹਾਰਾਜ ਦੀ ਕਿਰਪਾ ਦੇ ਨਾਲ। ਕਈਆਂ ਨੂੰ 2 ਦਿਨਾਂ ਬਾਅਦ, ਤੁਹਾਡੇ ਸਾਹਮਣੇ ਦੱਸਿਆ, ਕਈ 2 ਸਾਲ ਵੀ ਲੱਗ ਜਾਂਦੇ ਨੇ, ਆਉਂਦੇ ਵਾਪਸ ਸਾਰੇ ਨੇ। ਪਰ ਗੱਲ ਹੈਗੀ ਆ ਪਿਆਰ ਦੀ ਤੇ ਕਮਿਊਨਿਟੀ ਦੀ। ਸੱਚ ਗੱਲ, I'm not lying to you, ਮਹਾਰਾਜ ਦੀ ਹਜ਼ੂਰੀ 'ਚ ਸਿੱਧੀ ਜੀ ਗੱਲ ਆ। ਪੰਥ ਦਾ ਮੈਣਾ ਹੁੰਦਾ, ਪੰਥ ਇਹ ਨਹੀਂ ਕਿ ਸਾਰੇ ਉਹ ਪੰਥ 'ਚ ਆ। ਲਿਸਨ ਵੈਰੀ ਕੇਅਰਫੁਲੀ, ਬੜੇ ਧਿਆਨ ਨਾਲ ਸੁਣਿਓ। ਪੰਥ ਦੇ ਨਿਸ਼ਾਨੀ ਜਿਹੜੇ ਹੁੰਦੇ ਨਾ, ਪੰਥ ਦੇ ਨਿਸ਼ਾਨੇ ਰੱਖਣ ਵਾਲੇ, ਉਹ ਇਕੱਠੇ, ਉਹਨੂੰ ਪੰਥ ਆਖਿਆ ਜਾਂਦਾ। ਹੁਣ ਜਿਹੜੇ ਬੰਦੇ ਸਾਡੇ ਪੰਥ ਦੇ ਉਲਟੇ ਨਿਸ਼ਾਨੇ ਰੱਖੇ, ਉਹ ਤੁਸੀਂ ਪੰਥ ਦੇ ਕਹੋਗੇ, ਸਾਡੇ ਪੰਥ ਦੇ ਆ। ਸਮਝ ਲੱਗੀ ਨਾ? ਮੈਂ ਹੁਣ ਬੇਨਤੀ ਕਰਦਾ, ਮੈਂ ਸਪੀਚ ਕਰਨ ਤਾਂ ਆਇਆ ਨਹੀਂ ਸੀਗਾ, ਤੇ ਮੈਂ ਟਾਈਮ ਤੁਹਾਡਾ ਲੈਣਾ ਨਹੀਂ ਚਾਹੁੰਦਾ। ਮੈਂ ਇੱਕ ਜ਼ਰੂਰ ਕਹੂੰਗਾ ਕਿ ਇੱਦਾਂ ਦੇ ਨੌਜਵਾਨਾਂ ਦੇ ਪਲੀਜ਼ ਤੁਸੀਂ ਸਪੋਰਟ ਕਰੋ। ਇਹਦੇ ਨਾਲ ਮੀਟਿੰਗ ਕਰਕੇ ਤੁਸੀਂ ਨੈਕਸਟ ਸਟੈਪਸ, ਨੈਕਸਟ ਪਲਾਨਸ ਤੁਹਾਨੂੰ ਕੀ ਕਰ ਸਕਦੇ ਅਸੀਂ ਲੈਸਟਰ ਦੇ ਵਿੱਚ, ਉਹ ਮਾਡਲ ਬਣਾਓ ਕਿ ਇੱਕ ਦੂਜੇ ਦਾ ਸਹਾਰਾ ਬਣੋ। ਅਤੇ ਉਹਦੇ ਨਾਲ ਮੈਨੂੰ ਇੰਨਾ ਹੀ ਪਤਾ ਕਿ ਸਭ ਕੁਛ ਜਿਹੜਾ ਸਾਨੂੰ ਕੁਛ ਚਾਹੀਦਾ, ਉਹ ਗੁਰੂ ਗ੍ਰੰਥ ਸਾਹਿਬ ਤੋਂ ਮਿਲਣਾ। ਸਿੱਧੀ ਜੀ ਗੱਲ ਆ, ਸਭ ਕੁਛ ਚਾਹੀਦਾ। ਮੈਂ ਤਾਂ ਇੰਨੀ ਬੇਨਤੀ ਕਰੂੰਗਾ, ਜੇ ਹਜੇ ਤੁਸੀਂ ਨਹੀਂ ਕੀਤਾ, ਕਿ ਅਸੀਂ ਚੌਪੇ ਸਾਹਿਬ ਦੇ ਪਾਠ ਕਰ ਲਈਏ।
ਮਾਰ ਕਿਰਪਾ ਕਰਨ, ਸਮੱਤਾ ਬਖਸ਼ਣ ਸਾਡੇ ਲੀਡਰਾਂ ਨੂੰ, ਸਾਡੇ ਜਿਹੜੇ ਨੌਜਵਾਨ ਮੋਹਰੇ ਹੈਗੇ ਆ ਉਹਨਾਂ ਨੂੰ ਬਲ ਉਦਮ ਬਖਸ਼ਣ ਕਿ ਇਹ ਜਿਹੜੇ ਇੱਦਾਂ ਦੇ ਕੇਸ ਆ ਉਹ ਟੈਕਲ ਕਰ ਸਕਣ। ਉਹਦੇ ਨਾਲ ਤਾਂ ਮੈਂ ਕਿਉਂ ਕਹਿ ਰਿਹਾ ਬਿਕਾਜ਼ ਮਹਾਰਾਜ ਵਿੱਚ ਉਹ ਕਹਿੰਦੇ ਨੇ ਸੁਖੀ ਵਸੋ ਮੋਰੋ ਪਰਿਵਾਰਾ, ਕਿਹੜੇ ਪਰਿਵਾਰ ਦੀ ਗੱਲ ਕੀਤੀ ਜਾਂਦੀ ਆ? ਸਿੱਖ ਪਰਿਵਾਰ ਦੀ, ਠੀਕ ਹੈ ਜੀ। ਅਸੀਂ ਇੱਕ ਪਰਿਵਾਰ ਆ। ਜਿਸ ਮਾਂ ਜਿਹੜੀ ਪੱਗ ਬੰਨੀ ਹੋਈ ਆ ਵਸੋ ਸਟਾਈਲ ਪੱਗ ਹੀਜ਼ ਗੋਨ, ਇਟ ਮੇਕਸ no difference। ਉਹਦਾ ਕੋਈ ਫਾਇਦਾ ਨਹੀਂ, ਕੋਈ ਉਹਨਾਂ ਦਾ ਫਰਕ ਨਹੀਂ ਪੈਣਾ ਹੈਗਾ। ਤੁਸੀਂ ਕਿਹੜੀ ਗੁਰਦੁਆਰੇ ਜਾਂਦੇ ਆ, ਕਿਹੜੀ ਜਾਤ ਪਾਤ, ਕਿਹੜੀ ਸੰਸਥਾ ਨਾਲ ਰੱਖਦੇ ਆ ਤੁਸੀਂ ਸੰਬੰਧ, ਕਿਹੜੀ ਆਰਗੇਨਾਈਜੇਸ਼ਨ, ਇਟ ਮੇਕਸ no difference। ਬਿਕਾਜ਼ ਜਦੋਂ ਸਕੂਲੇ ਇਹ ਅਟੈਕ ਹੋ ਰਿਹਾ, ਸਕੂਲਿਆਂ ਦੇ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀ 'ਚ, ਉਹਨਾਂ ਦੀ ਬੱਚਿਆਂ ਨੂੰ ਨਹੀਂ ਪੁੱਛ ਰਹੇ ਹੈਗੇ ਕਿ ਤੁਹਾਡੇ ਕੀ ਪੋਲੀਟੀਕਲ ਵਿਊ ਆ, ਤੂੰ ਕਿਹੜੀ ਜਾਤ ਪਾਤ ਦਾ ਵਾ। ਉਹਦੇ ਸਿੱਖ ਕੜਾ ਦੇਖ ਕੇ ਤੇ ਉਹ ਜੇ ਤੁਹਾਡਾ ਯਾਰ ਕਿਹੜਾ ਦੁਸ਼ਮਣ ਆ ਉਹ ਤੁਹਾਨੂੰ ਪਛਾਣ ਸਕਦਾ ਸਿੱਖ ਹੋਣ ਕੇ, ਸਾਨੂੰ ਕੀ ਹੋ ਗਿਆ? ਕਮਿਊਨਿਟੀ ਇੱਕ ਆ ਅਸੀਂ, ਚੇਤਾ ਰੱਖ ਲਿਓ। ਜਿੰਨੀ ਛੇਤੀ ਆ ਸਮਝ ਆ ਜਾਊਗੀ ਨਾ ਉਨੀ ਛੇਤੀ ਅਗਾਂਹ ਤੁਰਾਂਗੇ। ਤੇ ਚੇਤਾ ਰੱਖ ਲਿਓ ਅਸੀਂ ਸਾਰੇ ਨਹੀਂ ਬਚਾ ਸਕਾਂਗੇ, ਪਰ ਮਹਾਰਾਜ ਕਿਰਪਾ ਕਰਨ ਜਿਹੜੇ ਬਚਣਾ ਚਾਹੁੰਦੇ ਆ ਉਹ ਇਕੱਠੇ ਹੋ ਕੇ ਪ੍ਰੋਗਰਾਮ ਇੱਦਾਂ ਲੀਕਣ, ਮੋਰੇ ਸਾਹਮਣੇ ਲੈ ਕੇ ਆਉਣ ਤੇ ਉਹਦੇ ਨਾਲ ਮਹਾਰਾਜ ਕਿਰਪਾ ਕਰਨ। ਸੋ ਮੈਂ ਬੇਨਤੀ ਕਰੂੰਗਾ ਗ੍ਰੰਥ ਸਾਹਿਬਾਨ ਨੂੰ ਕਿ ਅਸੀਂ ਇੱਕ ਚੌਪੇ ਸਾਹਿਬ ਦਾ ਪਾਠ ਕਰ ਲਈਏ। ਅਸੀਂ ਇਸ ਆਖੇ ਦੀ ਹਾਂ ਤੁਸੀਂ ਆ ਜਾਓ। ਸੋ ਭਾਜੀ ਨੇ ਰਾਜਾ ਹੁਣ ਭਾਜੀ ਨੇ ਗੱਲ ਕਰਨੀ ਹੈਗੀ, ਉਹ ਤੋਂ ਬਾਅਦ ਫਿਰ ਚੌਪੇ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਜਾਵੇ। ਤੇ ਉਹਦੇ ਨਾਲ ਜਿੱਥੇ ਇੱਥੇ ਨੌਜਵਾਨ ਦਾ ਤੁਸੀਂ ਮੈਂ ਵੀ ਕਹਿ ਦਿੰਦਾ ਹੈਗਾ ਵੀ ਇਹ ਆਪ ਨਹੀਂ ਦੱਸਦਾ ਹੈਗਾ ਐਂਡ ਇਟਸ ਵੈਰੀ ਇੰਪੋਰਟੈਂਟ ਕਿ ਲਿਖੋ ਇਹ ਦਿਨ ਰਾਤ ਮਿਹਨਤ ਕਰ ਰਹੇ ਆ। ਆਈ ਨੋ, ਮੈਨੂੰ ਪਤਾ ਕਿਹੜੇ ਕੇਸ 'ਚ ਜਾਂਦੇ ਆ। ਤੇ ਇਹਨਾਂ ਨੂੰ ਤੁਸੀਂ ਸਹਾਇਤਾ ਸਪੋਰਟ ਵੀ ਦੇਣੀ ਆ, ਖੜਨਾ ਵੀ ਆ, ਉੱਥੇ ਫਾਈਨੈਂਸ਼ਲੀ ਵੀ ਸਪੋਰਟ ਕਰਨੀ ਹੈਗੀ ਆ। ਰਾਈਟ, ਵੀ ਸਾਨੂੰ ਪਤਾ ਕਿੱਥੇ ਸਾਰੇ ਮਾਇਆ ਲੱਗਦੀਆਂ ਵਾ, ਫੋਨਾਂ 'ਤੇ ਗੱਡੀਆਂ 'ਤੇ ਜਾਣਾ ਪੈਂਦਾ। ਰਾਈਟ, ਪਲੀਜ਼ ਬੇਨਤੀ ਹੈ ਤੁਹਾਡੇ ਚਰਨਾਂ 'ਚ ਤੁਸੀਂ ਆਪ ਹੀ ਇਹਨਾਂ ਦਾ ਸਾਥ ਦਿਓ ਹੋਗੇ। ਤੁਸੀਂ ਇੱਥੇ ਇੰਨਾ ਮੈਂ ਕਹਿੰਦਾ ਹੋਗਾ ਇੰਨਾ ਜਾਜਕ ਖਿਮਾ ਜਾਜਕਾਂ। ਵਾਹਿਗੁਰੂ ਜੀ ਕੀ ਫਤਿਹ। ਨਹੀਂ ਕੋਈ ਥੈਂਕ ਯੂ ਕੈਮ ਸਿੰਘ, ਤੁਹਾਡਾ ਤੁਸੀਂ ਬੜੇ ਸੁਚੱਜੇ ਵਿਚਾਰ ਦਿੱਤੇ ਆ। 3 ਹਫ਼ਤੇ ਪਹਿਲਾਂ ਇੱਕ 33 ਸਾਲਾਂ ਦਾ ਮੁੰਡਾ ਸੀਗਾ, ਉਹਨਾਂ ਦਾ ਪਰਿਵਾਰ ਇੱਥੇ ਲੈ ਕੇ ਆਇਆ ਮੇਰੇ ਕੋਲ, ਮੇਰੇ ਫਰੈਂਡ ਹੀ ਆ। ਪਿਛਲੇ 2 ਸਾਲ ਤੋਂ ਜਿਹੜੇ ਬਾਹਰ ਬੀਬੀਆਂ ਗੱਲਾਂ ਕਰਦੀਆਂ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਕੋਈ ਮੇਲਾ ਮਸਾਵਾ ਨਹੀਂ ਹੈਗਾ। ਇਹਨੂੰ ਕੇਅਰਫੁਲ ਹੋ ਕੇ ਥੋੜ੍ਹਾ ਜਿਹਾ 32 ਸਾਲਾਂ ਦਾ ਮੁੰਡਾ ਸੀਗਾ, ਮਾਂ ਪਿਓ ਉਹਦੇ ਸਿੱਖ ਆ, ਸਹਿਜਧਾਰੀ ਸਿੱਖ ਕਹਿ ਲਓ। ਪਰ ਕੋਈ ਵੀ ਸਹਿਜਧਾਰੀ ਹੋਵੇ, ਕੋਈ ਕੇਸ ਕਟਾਉਂਦਾ, ਪਰ ਉਹ ਹੋਰ ਧਰਮ ਆਪਣੇ ਘਰੇ ਨਹੀਂ ਲਿਆਉਣਾ। ਉਹ ਆਪ ਪਾਠ ਕਰਦਾ ਨਹੀਂ ਕਰਦਾ, ਪਰ ਆਪਣੇ ਬੱਚੇ ਨੂੰ ਕਿਸੇ ਹੋਰ ਧਰਮ ਦੇ ਵਿੱਚ ਤਬਦੀਲ ਹੁੰਦਾ ਨਹੀਂ ਦੇਖ ਸਕਦਾ। ਉਹ ਇੱਥੇ ਲੈ ਕੇ ਆਏ ਮੁੰਡਾ, ਕਲਮਾ ਪੜ੍ਹਦਾ ਸੀਗਾ। ਜਿੱਧਰ ਗੁਰੂ ਆਪਣੇ ਘਰੇ ਗੁਟਕਾ ਸਾਹਿਬ ਰੱਖਿਆ ਸੀ, ਭੈਣ ਜੀ ਹੁਣੀ ਪਾਠ ਕਰਦੇ ਸੀ ਚਿਰ ਤੋਂ। ਉਹਨੂੰ ਦੱਸਿਆ ਕਿ ਜਿਹੜੀ ਉਹ ਮਸਜਿਦ ਜਾਂਦਾ, ਟਾਊਨ 'ਚ ਮਸਜਿਦ ਆ, ਉਹਨੂੰ ਦੱਸਿਆ ਵੀ ਜਿੱਧਰ ਮਹਾਰਾਜ ਦਾ ਜੇ ਘਰੇ ਪੋਥੀ ਆ ਜਾਂ ਉਹ ਤੋਂ ਉਲਟ ਤੂੰ ਪੱਛਮ ਵੱਲ ਨੂੰ ਮੂੰਹ ਕਰਕੇ ਨਵਾਜ਼ ਪੜ੍ਹਦਾ। ਅਤੇ ਉਹਦੀ ਮੰਮੀ ਸਵੇਰੇ ਇੱਕ ਦਿਨ ਦੇਖਿਆ ਦਰਵਾਜ਼ਾ ਖੋਲ੍ਹ ਕੇ, ਮਿਲਟਨ ਰੋਡ ਵਾਲ ਰਹਿੰਦੇ ਆ ਉਹ, ਵੀ ਇਹ ਤੂੰ ਪੁੱਠੇ ਪਾਸੇ ਨੂੰ ਥੱਲੇ ਨੂੰ ਕਰੀ ਜਾਂਦਾ, ਇਹ ਕੀ ਤੂੰ ਕਰਦਾ? ਨਹੀਂ ਮੈਂ ਕੁਛ ਨਹੀਂ ਕਰਦਾ, ਝੂਠ ਬੋਲਿਆ। ਪੈਸੇ ਉਹ ਤੋਂ ਫੋਨ ਤੋਂ ਲਈ ਜਾਂਦੇ ਆ। ਸਾਲ ਹੋ ਗਿਆ ਉਹ ਮੁੰਡੇ ਨੂੰ ਮੂੰਹ ਜ਼ਬਾਨੀ ਕਲਮਾ ਯਾਦ, ਮੈਂ 2.5 ਘੰਟੇ ਉਹ 'ਤੇ 3 ਲਾਏ। ਸਾਰੀ ਗੱਲਬਾਤ ਦੱਸੀ ਪਈ। ਜੇ ਮੁਸਲਮਾਨ ਅਤੇ ਹਿੰਦੂ ਧਰਮ ਸਰਵੋਤਮ ਸੀਗਾ, ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਧਾਰਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਉਹ ਪੁੱਤ ਸਿੱਖ ਸਾਡਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ। ਉਹ ਮੁੰਡਾ ਬਹੁਤ ਬੀਬਾ ਮੁੰਡਾ ਸੀਗਾ। ਅਸਲ 'ਚ ਜਿਹੜੇ ਸ਼ੈਤਾਨ ਆ ਜਾਂ ਥੋੜ੍ਹੀ ਬਹੁਤੀ ਸੋਝੀ ਰੱਖਦੇ ਕਹਿ ਲਵਾਂ ਵੀ ਆਪਣੇ ਧਰਮ ਬਾਰੇ, ਸ਼ੈਤਾਨ ਦਾ ਮਤਲਬ ਇਹ ਆ ਵੀ ਥੋੜ੍ਹੀ ਬਹੁਤੀ ਨੌਲੇਜ ਆ, ਦੂਸਰੇ ਨੂੰ ਕਿੱਦਾਂ ਜਵਾਬ ਦੇਣਾ। ਜਿਹੜੇ ਜ਼ਿਆਦਾ ਨਿਆਣੇ ਬੀਬੇ ਆ, ਬੱਚੀਆਂ ਚਾਹੇ ਬਹੁਤ ਭੋਲੇ ਆ, ਉਹ ਇਹਨਾਂ ਦੇ ਜਾਲ 'ਚ ਫਸ ਜਾਂਦੇ ਛੇਤੀ, ਉਹੀ ਫਸਦੇ ਆ। ਉਹ ਮੁੰਡਾ ਬੀਬਾ ਹੀ ਕਹਿੰਦਾ ਅੰਕਲ ਜੀ ਕਿਹਾ ਉਹਨੇ ਮੈਨੂੰ 32 ਸਾਲਾਂ ਦਾ ਸੀਗਾ, ਕਹਿੰਦਾ ਅੰਕਲ ਜੀ ਮੈਂ ਕੁਛ ਕਰ ਹੀ ਨਹੀਂ ਸਕਦਾ। ਮੈਂ ਅੰਦਰੋਂ ਹੁਣ ਉਹ ਜਿਹੜਾ ਆਪਦਾ ਸਾਰਾ ਉਹ ਉਹਨਾਂ ਨੂੰ ਦੇ ਚੁੱਕਾ ਮੈਂ ਦੇਣ ਨੂੰ ਬੇਬਸ ਹੋਇਆ ਉਹ ਬੱਚਾ। ਪਰ ਉਹ ਕੀਤਾ ਕਿ ਇਹਨੇ 2-3 ਸਾਲ ਜਿਹੜਾ ਫਰੈਂਡ ਉਹਦੇ ਨਾਲ ਕੰਮ ਕਰਦਾ ਸੀ, ਉਹ ਉੱਥੇ ਮਸਜਿਦ 'ਚ ਲਿਜਾਣ ਲਿਜਾ ਪਿਆ। ਪਿਛਲੇ ਐਤਵਾਰ
ਆ ਜਿੱਥੇ ਸੰਘਾ ਸਾਹਿਬ ਬੈਠੇ ਆ ਖਜ਼ਾਨਚੀ ਦੇ ਪਿੱਛੇ ਆ ਕੇ ਅਫਗਾਨੀ ਮੁੰਡਾ ਇੱਥੇ ਬੈਠਾ ਤੇ ਮੈਂ ਇੱਥੇ ਬੈਠਾ ਹੁਣ ਸਾਰੀ ਸੰਗਤ ਨੂੰ ਆਪਾਂ ਦੇਖਦੇ ਰੋਜ਼ ਕਿਹੜਾ ਬੰਦਾ ਸਾਡਾ ਕਿਹੜਾ। ਉਹ ਅਫਗਾਨੀ ਮੁੰਡਾ ਇੱਥੇ ਆ ਕੇ ਬਹਿ ਗਿਆ ਤੇ ਮੈਂ ਉੱਥੋਂ ਦੇਖਦਾ ਸੀਗਾ, ਟੋਪੀ ਉਹਦੇ ਲਈ ਪਰ ਉਹ ਨਿਗਾਹ ਉਹਦੀ ਬੀਬੀਆਂ ਵੱਲ ਨੂੰ ਸੀ। ਤੇ ਇੱਥੋਂ ਬੈਠੇ ਨੇ, ਮੈਂ ਉੱਠ ਕੇ ਉਹਨੂੰ ਦੇਖਿਆ, ਮੈਂ ਕਿਹਾ ਵੀ ਇਹ ਸਾਡਾ ਬੰਦਾ ਨਹੀਂ, ਕਿਉਂਕਿ ਸਾਡਾ ਬੰਦਾ ਜੇ ਦੇਖਦਾ ਵੀ ਆ ਇੱਧਰ ਨੂੰ ਗਿਆਨੀ ਸਿੰਘ ਵੱਲ ਨੂੰ ਜਾਂ ਮਹਾਰਾਜ ਸਰੂਪ ਵੱਲ ਨੂੰ ਇੱਧਰ ਨੂੰ, ਵੀ ਇਹ ਇੱਕ ਟਿਕਾ ਦੇਖਣ ਡਿਆ ਬੰਦਾ ਹੋਰ ਕੋਈ ਆਇਆ ਲੱਗਦਾ। ਉਹਨੂੰ ਮੈਂ ਉੱਥੋਂ ਬਾਹੋਂ ਫੜਿਆ ਤੇ ਮੈਂ ਕਿਹਾ ਗੱਲ ਸੁਣ ਮੇਰੀ, ਵੀ ਤੂੰ ਕਾਕਾ ਟੋਪੀ ਨਹੀਂ ਪਾਉਣੀ, 25 ਸਾਲਾਂ ਦਾ ਹੋਣਾ। ਕਹਿੰਦਾ ਮੈਂ ਕਿਹਾ ਕੌਣ ਆ ਤੂੰ? ਕਹਿੰਦਾ ਮੈਂ ਹਸੈਨ, ਪਤਾ ਨਹੀਂ ਕੀ ਨਾਂ ਲਿਆ ਉਹਦਾ ਦੀਪੇ ਉਹਨੇ। ਤੇ ਮੈਂ ਉਹਨੂੰ ਬਾਹੋਂ ਫੜਿਆ, ਮੈਂ ਬਾਹਰ ਲੈ ਗਿਆ। ਮੈਂ ਕਿਹਾ ਤੇਰਾ ਫੋਨ ਕਿੱਥੇ ਆ? ਕਹਿੰਦਾ ਫੋਨ ਹੈ ਨਹੀਂ। ਮੈਨੂੰ ਹੋਰ ਸ਼ੱਕ ਪੈ ਗਈ, ਮੈਂ ਫਿਰ ਦਫ਼ਤਰ 'ਚ ਉਹਨੂੰ ਲੈ ਗਿਆ। ਮੈਂ ਕਿਹਾ ਬਟੂਆ ਤੇਰਾ ਕਿੱਥੇ ਆ? ਕਹਿੰਦਾ ਬਟੂਆ ਹੈ ਨਹੀਂ, ਮੈਂ ਪੋਲੀਟੀਕਲ ਸਟੇ 'ਤੇ ਆ, ਮੈਂ ਅਫਗਾਨਿਸਤਾਨੀ ਆ। ਚਲੋ ਮੈਂ ਉਹਦੀ ਥੋੜ੍ਹੀ ਜਿਹੀ ਹੋਰ ਬਾਂਹ ਮਰੋਣ ਲੱਗਾ ਤੇ ਉਹ ਮੈਨੂੰ ਕਹਿੰਦਾ ਮੈਂ ਆ ਸਾਰਿਆਂ ਨੂੰ ਜਾਣਦਾ ਇੱਧਰਲੇ ਪਾਸੇ, ਕਿਸੇ ਫਿਰ ਆਪਣੇ ਬੰਦੇ ਦਾ ਨਾਂ ਲਿਆ ਉਹਨੇ। ਮੈਂ ਕਿਹਾ ਵੀ ਤੂੰ ਆਇਆ ਕੀ ਕਰਨਾ ਉੱਤੇ? ਤੇਰੀ ਨਿਗਾਹ ਦੂਜੇ ਪਾਸੇ ਨੂੰ ਸੀਗੀ। ਕਹਿੰਦਾ ਨਹੀਂ ਮੈਂ ਪੀਸਫੁਲ ਇਹ ਉਹ ਫਲਾਨਾ। ਮੈਂ ਕਿਹਾ ਇਹ ਗੱਲ ਨਹੀਂ ਸੀਗੀ, ਮੈਂ ਤੈਨੂੰ ਦੇਖਣ ਡਿਆ, ਮੈਂ ਤੈਨੂੰ 5 ਮਿੰਟ ਦੇਖਿਆ, ਅਸੀਂ ਨਿਆਣੇ ਥੋੜ੍ਹਾ ਕਿਸੇ ਨੂੰ ਉੱਦਾਂ ਹੀ ਚੱਕ ਕੇ ਲਈ। ਇਹ ਤੂੰ ਅੱਗੇ ਤੋਂ ਪ੍ਰਸ਼ਾਦਾ ਛਕ ਤੇ ਆਉਣਾ ਆ, ਨਹੀਂ ਤੇ ਥੱਲਿਓਂ ਪ੍ਰਸ਼ਾਦਾ ਛਕ ਕੇ ਤੂੰ ਉੱਤੇ ਨਹੀਂ ਆਉਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ, ਆਪਣੇ ਬੱਚਿਆਂ ਦੇ ਤੁਸੀਂ 12 13 ਸਾਲਾਂ ਦੇ ਬੈਂਕ ਅਕਾਊਂਟ ਬਣਾ ਦਿੰਦੇ ਆ, ਫੋਨਾਂ 'ਤੇ ਇਹਨਾਂ ਕੋਲ ਸਾਰਾ ਕੁਛ ਹੈਗਾ ਵਾ। ਚੈਨਲ 'ਤੇ ਵੀ ਲਾਈਵ ਚੱਲਣ ਡਿਆ, ਮੇਰਾ ਖਿਆਲ ਹੁਣ ਕੋਈ ਗੱਲ ਤਾਂ ਕੋਈ ਰਿਕਾਰਡ ਕਰਨ ਵਾਲੀ ਹੈ ਨਹੀਂ ਗੀ, ਜੇ ਆਪਾਂ ਥੋੜ੍ਹੀ ਪਰਸਨਲ ਗੱਲ ਕਰ ਲਈਏ। कहूँ फूल राजा हवै बैठा, कहूँ सिमट प्यो शंकरे कैठा। सिंगरी सृष्ट दिखाए अचंभव, आद जुगाद स्वरूप स्वयं भव। अब रक्षा मेरी तुम करो, सिखे उबार असिख संघरो। दुष्ट जिते उठवत उत्पाता, सकल मलेश करो रण घाता। जे आस धोज तब शरणी परे, तिनके दुष्ट दुखित हवै मरे। पुरख जवन पग परे तिहारे, तिनके तुम संकट सब टारे। जो कल को एक बार ध्याए हैं, ताके काल निकट नह है। रक्षा हुए ताहें सब काला, दुष्ट अरिष्ट टरें तत्काला। कृपा दृष्टन जाहे निहर हो, ताके ताप तनक मोहर हो। रिद्ध सिद्ध कर्म सब हुई, दुष्ट छाछ है सकै न कोई। एक बार जन तुम्हें संभारा, काल फास्ते ताहें उबारा। जिन नर नाम तिहारो कहा, दारद दुष्ट दोख ते रहा। खड़ग केत मैं शरण तिहारी, आप हाथ दे लिहु उभारी। सर्ब ठौर मोह हो सहाई, दुष्ट दोख ते लिहु बचाई। कृपा करी हम पर जग माता, ग्रंथ करा पूर्ण सुभराता। किल बिग सगल देह को हरता, दुष्ट दोखियन को क्षय करता। श्री अस्तोजा भय दयाला, पूर्ण करा ग्रंथ तकाला। मन बांछत फल पावै सोई, दुख न तिसै व्यापत कोई अड़ेला। सुनै गुंग जो जाहे सुरस न पावई, सुनै मूढ़ चित लाए चतुरता आवई। दुख दर्द भव निकट न तिन नर के रहै, हो यो याकी एक बार चौपई को कह चौपई। संबत 17 सहस भणिजै, अर्ध सहस पुन 3 कहेजै। भाद्रव सुदी अष्टमी रविवारा, तीर स्तद्रव ग्रंथ सुधारा सवैया। पाए गहे जब ते तुमरे, तब ते को आँख तरे नहीं आन्यो। राम रहीम पुराण कुरान, अनेक कह मत एक न मान्यो। सिमरत शास्त्र वेद सबै, बहु भेद कह हम एक न जान्यो। श्री असपान कृपा तुमरी कर, मैं न कहयो सब तोहे बखान्यो। दोहरा सगल द्वार को छाड़ के, गह्यो तुहारो द्वार। बाहें गहे की लाज अस, गोबिंद दास तुहार। सगल द्वार को छाड़ के, गह्यो तुहारो द्वार। बाहें गहे की लाज अस, गोबिंद दास तुहार। वाहिगुरु जी का खालसा, वाहिगुरु जी की फतेह। राम कली।